देश दुनिया च वसते पंजाबियों जी आया। मैं हरजिंदर सिंह रंधावा, तुसीं देख रहे हो पंजाब टैलीविजन, और मेरे नाल ने सीनियर जर्नलिस्ट सरदार जगतार सिंह जी और सरदार हमीद सिंह जी। मैं जी आया। थैंक यू, शुक्रिया जी। अज दे इस एपीसोड मौके जदों असीं मिल रहे हैं तां सरकार अपने 1.5 साल यानी 18 महीने पूरे होण नूं सैलीब्रेट कर रही है। अज पूरा प्रचार इस गल ते रहा, सारे तुसीं न्यूज़ पेपर देख लो, इलेक्ट्रॉनिक मीडिया, सरकार जशन कर रही है इस 1.5 साल का, और वो अपनियां प्राप्तियां गिना रहे हैं। हुण एक पहलू सरकार दा, एक पहलू आम लोगों का है, समझण दा यतन करदे हां कि साडे कोर इशू सीगे जिन्हां तों लोग बहुत आवाजार सी, जिन्हां करके बहुत सारे पुराने पॉलिटिशियन हुण हाशिए ते चले गए आ, गैर प्रसंगिक हो गए, जिहदे करके लोगों ने पुराने बंदे रद्द करते और ये नवीं रजीम, ये नवां पोलिटिकल सैटअप सिरज लिया। की लोगों की तसली हुई है? बेअदबी के मुद्दों तो लैके, नशे तो लैके, अमन कानून की स्थिति तक असी सारे मामलों समझण का यतन करते हैं। अदरवाइज जो सरकार ने अपनियां प्राप्तियां गिनाइया ने उन्हों भी समझण का यतन करते हैं। इस सरकार का भ्रिष्टाचार के नजरिए तो जिहड़ा तरीकाकार सी उहदे विच काफ़ी चीज़ां ऐसियां रहियां कि लोगों नूं चंगा भी लग्गिया। सब तो पहला सरदार जगतार सिंह जी, ਜਦੋਂ 1.5 ਸਾਲ ਬਾਅਦ ਸਰਕਾਰ ਦੇ ਦਾਅਵਿਆਂ ਦਰਮਿਆਨ ਇਹਨੂੰ ਕਿਵੇਂ ਫੀਲ ਕਰ ਰਹੇ ਹੋ ਤੁਸੀਂ? ਜੇ ਆਪਣਾ ਵਿਸ਼ਲੇਸ਼ਣ, ਆਪਣਾ ਮੁਲਾਂਕਣ ਦੇਣਾ ਹੋਵੇ ਇੱਥੇ, ਜਿਹੜਾ ਮੋਟੇ ਤੌਰ ਤੇ ਬਣਿਆ ਇਹ ਪਰਸੈਪਸ਼ਨ ਜੋ ਅਸੀਂ ਬਣਾ ਪਾਏ ਆ ਓਵਰਆਲ ਸੋਸਾਇਟੀ 'ਚੋਂ, ਜੋ ਜਿਹੜੀ ਪ੍ਰਤੀਬਿੰਬਿਤ ਹੋ ਰਹੀ ਆ, ਉਹਨੂੰ ਤੁਸੀਂ ਕਿਵੇਂ ਡਿਫਾਈਨ ਕਰੋਗੇ, ਕਿਵੇਂ ਸਮਝੋਗੇ, ਸਮਝਾਓਗੇ? ਮੇਰੇ ਤਾਂ ਇੱਕ ਗੱਲ ਪਹਿਲਾਂ ਸਮਝ ਹੀ ਨਹੀਂ ਆ ਰਹੀ ਵੀ ਇਹ ਸਰਕਾਰ ਜਿਹੜੇ ਕਲੇਮਸ ਕਰਦੀ ਹੁੰਦੀ ਹੈ ਨਾ, ਉਹ 1 ਸਾਲ ਦੀ ਅਚੀਵਮੈਂਟ, 2 ਸਾਲ ਦੀ, 3 ਸਾਲ ਦੀ, ਇਸ ਤਰ੍ਹਾਂ ਕਰਦੀ ਆ। 1.5 ਸਾਲ ਵਾਲਾ ਮੈਂ ਪਹਿਲੀ ਵਾਰੀ ਦੇਖਿਆ ਕਿਸੇ ਸਰਕਾਰ ਨੂੰ, ਜੇ ਮੇਰਾ ਮੈਨੂੰ ਪਿੱਛੇ ਯਾਦ ਨਹੀਂ ਕਿਸੇ ਸਰਕਾਰ ਨੇ 1.5 ਸਾਲ, 2.5 ਸਾਲ, 3.5 ਸਾਲ ਦੀ ਗੱਲ ਕੀਤੀ ਹੋਵੇ। ਚਲੋ ਇਹ 1.5 ਸਾਲ ਦੀ ਮੇਰੇ ਦਿਮਾਗ ਦੇ ਵਿੱਚ ਤਾਂ ਪਹਿਲੀ ਵਾਰੀ, ਹਾਂ ਇਹੋ ਜਿਹੀ ਐਗਜ਼ਾਮਪਲ ਇੱਕ ਹੋਰ ਢੰਗ ਦੇ ਵਿੱਚ ਮਿਲਦੀ ਹੈ। ਅਕਾਲੀਆਂ ਵੇਲੇ ਵੀ ਇੱਕ ਪ੍ਰਥਾ ਸ਼ੁਰੂ ਹੋਈ ਸੀਗੀ, ਸ਼ਤਾਬਦੀ ਮਨਾਈ ਜਾਂਦੀ ਸੀ ਸਿੱਖ ਈਵੈਂਟਸ ਦੀ, ਲੇਕਿਨ ਉਹਨਾਂ ਵਾਲੇ 550 ਸਾਲ, 350 ਸਾਲ, ਇਹ ਵੀ ਪਹਿਲੀ ਵਾਰੀ ਸ਼ੁਰੂ ਹੋਇਆ ਸੀ। ਸੋ 1.5 ਸਾਲ ਮੇਰੇ ਸਮਝ ਤੋਂ ਬਾਹਰ ਹੈ, ਲੇਕਿਨ ਚਲੋ ਆਪਾਂ ਇਹਨਾਂ ਨੇ ਕਿਉਂਕਿ ਕਲੇਮ ਕੀਤਾ, ਇਸ਼ਤਿਹਾਰ ਅਖਬਾਰਾਂ ਦਿੱਤੇ ਆ, ਆਪਾਂ ਗੱਲ ਇਹਨਾਂ ਕਰਨੀ ਬਣਦੀ ਹੈ ਆਪਣੀ। ਦੋ ਸਰਕਾਰਾਂ ਪੰਜਾਬ ਦੇ ਵਿੱਚ ਮੇਰੇ ਦੇਖਣ ਦੇ ਵਿੱਚ ਲੋਕਾਂ ਨੇ ਬਹੁਤ ਚਾਅ ਨਾਲ ਲਿਆਂਦੀਆਂ। ਇੱਕ 1997 ਦੀ, ਉਦੋਂ ਅਕਾਲੀ ਦਲ BJP ਨੂੰ ਸੀਟਾਂ ਮਿਲੀਆਂ ਸੀ 93 ਟੋਟਲ, ਅਤੇ ਦੂਜੀ ਸਰਕਾਰ ਉਸੇ ਚਾਅ ਨਾਲ, ਉਸੇ ਮੈਂਡੇਟ ਨਾਲ ਆਈ, ਆਮ ਆਦਮੀ ਪਾਰਟੀ ਦੀ ਘੱਲਿਆ ਦੀ ਸਰਕਾਰ, ਇਹਨਾਂ ਨੂੰ 92 ਸੀਟਾਂ ਮਿਲੀਆਂ। ਤਾਂ ਜਦੋਂ ਸਰਕਾਰਾਂ ਇੰਨੇ ਵੱਡੇ ਮੈਂਡੇਟ ਨਾਲ ਲੋਕ ਲਿਆਉਂਦੇ ਹੈ, ਅਤੇ ਉਹ ਜਿਹੜੀਆਂ ਰੂਲਿੰਗ ਪਾਰਟੀ ਹੁੰਦੀ ਹੈ ਉਹ 'ਤੇ ਜ਼ਿੰਮੇਦਾਰੀ ਬਹੁਤ ਬਣ ਜਾਂਦੀ ਹੈ ਉਸ ਮੈਂਡੇਟ 'ਤੇ ਖਰਾ ਉਤਰਨ ਦੀ। ਜੀ, ਜੇ ਸਧਾਰਨ ਮੈਂਡੇਟ ਨਾਲ ਸਰਕਾਰ 62-63 ਸੀਟਾਂ, ਜਿਹੜੀ ਨਾਰਮਲ ਪੰਜਾਬ ਦੀ ਸਰਕਾਰਾਂ ਬਣਦੀਆਂ ਜਦੋਂ ਉਹ ਮੈਂਡੇਟ ਹੁੰਦਾ ਹੈ, ਅਤੇ ਉਹ ਕੋਈ ਨਾਰਮਲ ਜਿਹੀ ਲੋਕਾਂ ਦੀ ਐਸਪੀਰੇਸ਼ਨ ਹੁੰਦੀ ਹੈ, ਲੇਕਿਨ ਇਹ ਦੋ ਸਰਕਾਰਾਂ ਤੋਂ ਲੋਕਾਂ ਦੀ ਐਸਪੀਰੇਸ਼ਨ ਬਹੁਤ ਵੱਡੀ ਸੀ, 97 'ਚ ਵੀ ਅਤੇ 2022 ਦੇ ਵਿੱਚ ਵੀ। ਹੁਣ ਆਪਾਂ ਦੇਖਣਾ ਵੀ ਜਿਹੜੀ ਲੋਕਾਂ ਦੀ ਐਸਪੀਰੇਸ਼ਨ ਸੀ ਉਹਦੇ 'ਤੇ ਖਰੇ ਉਤਰਦੇ ਹੈ ਕਿ ਨਹੀਂ। ਇਹ ਨਹੀਂ ਕਿ ਇਸ਼ਤਿਹਾਰ ਕੀ ਦਿੱਤਾ, ਇਹ ਤਾਂ ਇਹਨਾਂ ਦਾ ਕਲੇਮ ਹੈ ਕਿ ਅਸੀਂ ਆਹ ਕੁਛ ਕੀਤਾ, ਦੋ ਇਸ਼ੂਜ਼ ਟਾਈਮ ਬਾਉਂਡ ਇਹਨਾਂ ਨੇ ਕਲੇਮ ਕੀਤਾ ਸੀ ਕਰਾਂਗੇ ਅਸੀਂ। ਇੱਕ ਤਾਂ ਸੀ ਨਸ਼ੇ ਦਾ ਖਾਤਮਾ, ਦੂਸਰਾ ਸੀ ਬਰਗਾੜੀ ਇਸ਼ੂ, ਗੁਰੂ ਗ੍ਰੰਥ ਸਾਹਿਬ ਦੀ ਸੈਕਲੇਜ ਨਾਲ ਸੰਬੰਧਿਤ ਕੇਸਿਸ, ਉਹਨਾਂ ਨੂੰ ਲੋਜੀਕਲ ਕੰਕਲੂਜਨ 'ਤੇ ਲੈ ਕੇ ਜਾਣਾ। ਦੋਵਾਂ 'ਚ ਕੋਈ ਮੈਨੂੰ ਬਹੁਤੀ ਤਰੱਕੀ ਨਜ਼ਰ ਨਹੀਂ ਆਉਂਦੀ, ਜਦਕਿ ਚਲਾਨ ਵੀ ਪੇਸ਼ ਹੋਏ ਆ ਬਰਗਾੜੀ ਵਾਲੇ ਮਾਮਲੇ ਵਿੱਚ, ਅਤੇ ਸਰਕਾਰ ਕਲੇਮ ਕਰਦੀ ਹੈ ਕਿ ਅਸੀਂ ਨਸ਼ੇ ਰੋਕਣ ਵਾਸਤੇ ਬਹੁਤ ਅਰੈਸਟਾਂ ਕੀਤੀਆਂ। ਔਰ ਰਾਦਰ ਪਿੱਛੇ ਖਬਰ ਛਪੀ ਸੀਗੀ ਕਿ ਸਭ ਤੋਂ ਜ਼ਿਆਦਾ ਡਰੱਗਸ ਪਿੱਛੇ 1 ਸਾਲ 'ਚ ਫੜੀਆਂ ਗਈਆਂ। ਸੋ ਉਹ ਸਾਰਾ ਕੁਝ ਹੈਗਾ, ਲੇਕਿਨ ਕੀ ਗਰਾਊਂਡ ਲੈਵਲ 'ਤੇ ਨਸ਼ਿਆਂ ਦੀ ਸਿਚੁਏਸ਼ਨ ਇੰਪਰੂਵ ਹੋਈ ਹੈ? ਪਿੰਡਾਂ ਦੇ ਵਿੱਚ ਹੁਣ ਅਲਟੀਮੇਟਲੀ ਲੋਕਾਂ ਨੇ ਤੰਗ ਆ ਕੇ ਆਪਣੀਆਂ ਕਮੇਟੀਆਂ, ਡਿਫੈਂਸ ਕਮੇਟੀ ਬਣਾਉਣੀਆਂ ਸ਼ੁਰੂ ਕਰਤੀਆਂ, ਅਤੇ ਉਹਦੇ 'ਚ ਪੁਲਿਸ ਨਾਲ ਵੀ ਕੰਟਰਡਿਕਸ਼ਨ ਆ ਰਹੀ ਹੈ। ਇਹ ਜਦੋਂ ਲੋਕਾਂ ਦਾ ਵਿਸ਼ਵਾਸ ਉੱਠ ਜਾਏ ਸਰਕਾਰ ਤੋਂ, ਉਦੋਂ ਇਹ ਨੌਬਤ ਆਇਆ ਕਰਦੀ ਹੈ। ਸੋ ਮੈਂ ਜਿਹੜੇ ਇਹਨਾਂ ਦੇ ਆਪਣੇ ਵਾਅਦੇ ਹੈ
ਤੇ ਜਿਹੜੀ ਗਰਾਊਂਡ ਸਿਚੁਏਸ਼ਨ ਹੈ ਮੈਂ ਉਹ ਕੰਪੇਅਰ ਕਰ ਰਿਹਾ ਤੇ ਮੈਂ ਇਸ਼ਤਿਹਾਰ ਵੀ ਹੁਣੇ ਦੇਖ ਕੇ ਹਟਿਆ। ਇਹਨਾਂ ਨੇ ਬਿਲਕੁਲ ਠੀਕ ਹੈ ਕਿ ਭਰਤੀਆਂ ਸ਼ੁਰੂ ਕੀਤੀਆਂ ਆ ਕੇ ਤੇ ਭਰਤੀਆਂ ਦੇ ਵਿੱਚ ਹੁਣ ਤੱਕ ਕੋਈ ਸ਼ਿਕਾਇਤ ਨਹੀਂ ਹੈ। ਜਿਵੇਂ ਇਹਨਾਂ ਨੇ ਕਲੇਮ ਕੀਤਾ ਸੀ ਕਿ ਅਸੀਂ ਮੈਰਿਟ 'ਤੇ ਕਰਾਂਗੇ, ਹੁਣ ਤੱਕ ਕੋਈ ਕਿੰਤੂ ਪਰੰਤੂ ਨਹੀਂ ਹੋਇਆ। ਕੱਲ੍ਹ ਕੋਈ ਗੱਲ ਨਿਕਲਿਆ ਤਾਂ ਗੱਲ ਵੱਖਰੀ ਹੈ। ਸੋ ਉੱਥੇ ਇਹ ਸਰ ਇੱਕ ਸੈਕਿੰਡ ਜਸਟ ਹਾਂਜੀ ਉੱਥੇ ਇਹਨਾਂ ਦਾ ਕਲੇਮ ਜਾਇਜ਼ ਹੋ ਸਕਦਾ ਹੈ ਕਿ ਅਸੀਂ ਇੰਪਲਾਇਮੈਂਟ ਦਿੱਤੀ ਹੈ, ਬਿਲਕੁਲ ਠੀਕ ਹੈ ਦਿੱਤੀ ਹੈ। ਪਿਛਲੀ ਸਰਕਾਰਾਂ ਦੇ ਵਿੱਚ ਸਰਕਾਰੀ ਭਰਤੀ ਇੰਨੀ ਨਹੀਂ ਹੋਈ, ਪੋਸਟਾਂ ਬੜੇ ਸਾਲਾਂ ਤੋਂ ਖਾਲੀ ਚੱਲੀਆਂ ਆ ਰਹੀਆਂ ਸੀਗੀਆਂ। ਸੋ ਇਹਨਾਂ ਨੇ ਪ੍ਰੋਸੈਸ ਉਹ ਐਕਸਪੀਡਾਈਟ ਕੀਤਾ, ਇਹਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਹੈ। ਹੈਲਥ ਦੇ ਵੀ ਇਹ ਬਹੁਤ ਕਲੇਮ ਕਰਦੇ ਆ, ਲੇਕਿਨ ਉਹ ਜ਼ਿਆਦਾ ਕਾਸਮੈਟਿਕ ਅਪਰੋਚ ਹੈ ਕਿ ਆਲਰੇਡੀ ਜਦੋਂ ਤੁਸੀਂ ਐਗਜਿਸਟਿੰਗ ਕਲੀਨਿਕਸ ਦੇ ਬੋਰਡ ਬਦਲ ਕੇ ਉਹਨੂੰ ਮੁਹੱਲਾ ਕਲੀਨਿਕ ਦਾ ਨਾਂ ਦੇ ਦਿਓ ਤੇ ਉੱਥੇ ਓਬਜੈਕਸ਼ਨ ਵੀ ਹੋਏ ਸਾਰੇ ਤੇ ਇੱਕ ਪਾਸਿਓਂ ਸਟਾਫ ਚੱਕ ਕੇ ਦੂਜੇ ਪਾਸੇ ਲੈ ਆਏ। ਸੋ ਉਹ ਹੁੰਦਾ ਹੈਲਥ ਦੇ ਵਿੱਚ ਇੱਕ ਪੁਸ਼ ਦੀ ਲੋੜ ਸੀ ਬਹੁਤ। ਸਾਡੇ ਦੋ ਟਾਪ ਦੇ ਮੈਡੀਕਲ ਕਾਲਜ ਹਾਸਪਿਟਲ ਕਿਸੇ ਵੇਲੇ ਪਟਿਆਲਾ ਤੇ ਗੁਰੂ ਨਾਨਕ, ਉਹ ਦੋਵੇਂ ਸਿੱਖ ਅੱਜ ਦੇ ਤਰੀਕ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਛ ਨਹੀਂ ਕੀਤਾ ਤੇ ਇਸ ਸਰਕਾਰ ਦਾ ਵੀ ਹੁਣ ਤੱਕ ਮੈਨੂੰ ਗਰਾਊਂਡ ਲੈਵਲ ਤੇ ਕੋਈ ਇਨੀਸ਼ੀਏਟਿਵ ਮੇਜਰ ਪੁਸ਼ ਨਜ਼ਰ ਨਹੀਂ ਆ ਰਹੀ ਜੀ। ਜ਼ਿਲ੍ਹਿਆਂ ਦੇ ਵਿੱਚ ਜਿਸ ਢੰਗ ਨਾਲ ਹੈਲਥ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਣੀ ਚਾਹੀਦੀ ਹੈ ਉਹ ਹਾਲੇ ਇਹਨਾਂ ਨੇ ਪ੍ਰੋਗਰਾਮ ਮੈਨੂੰ ਲੱਗਦਾ ਇਲਾਜ ਕਰਨਾ ਹੈ। ਕਿਸੇ ਵੇਲੇ ਇੱਕ ਪਲਾਨ ਬਣੀ ਸੀਗੀ ਕਿ ਜ਼ਿਲ੍ਹਿਆਂ ਦੇ ਹਸਪਤਾਲਾਂ ਨੂੰ ਕਿਵੇਂ ਅਪਗ੍ਰੇਡ ਕਰਨਾ, ਕਿਵੇਂ ਸਪੈਸ਼ਲਾਈਜੇਸ਼ਨ ਆਉਣੀ ਹੈ। ਸੋ ਉਹ ਵਿੱਚ ਹੀ ਸਾਰਾ ਕੁਛ ਪਿਆ, ਸਟਾਫ ਵੀ ਵਿੱਚ ਹੀ ਪਿਆ। ਹੁਣ ਪਿੱਛੇ ਖਬਰਾਂ ਆਈਆਂ ਸੀਗੀਆਂ ਐਜੂਕੇਸ਼ਨ ਦੇ ਮੈਂ ਗੱਲ ਕਰਨ ਲੱਗੇ ਕਿ ਗੌਰਮੈਂਟ ਕਾਲਜਾਂ ਦੇ ਵਿੱਚ ਪੋਸਟਾਂ ਕਿੰਨੀਆਂ ਖਾਲੀ ਪਈਆਂ। ਇਹ ਸਿਰਫ ਇਹ ਸਰਕਾਰ ਜ਼ਿੰਮੇਦਾਰ ਨਹੀਂ ਹੈ, ਇਹਨਾਂ ਨੇ ਜਿਹੜੀਆਂ ਪਿਛਲੀਆਂ ਗਲਤੀਆਂ ਹੋਈਆਂ ਵੀ ਸਰਕਾਰਾਂ ਨੇ ਭਰਤੀ ਨਹੀਂ ਕੀਤੀ, ਇਹਨਾਂ ਨੇ ਭਰਤੀ ਪੂਰੀ ਕਰਨੀ ਸੀਗੀ। ਇਹਨਾਂ ਨੇ ਹਜੇ ਪ੍ਰੋਸੈਸ ਪੂਰੀ ਤਰ੍ਹਾਂ ਹਜੇ ਐਕਸਲੇਟ ਨਹੀਂ ਕੀਤਾ, ਸ਼ੁਰੂ ਤਾਂ ਕਰਦਾ। ਸੋ ਇੱਕ ਹੋਰ ਕਾਮਨ ਮੈਂ ਤੁਹਾਨੂੰ ਮੇਰੇ ਦਿਮਾਗ ਸੜਨ ਲਈ ਇਹਨਾਂ ਦੀ ਪ੍ਰਾਪਤੀਆਂ ਗੜਾਉਂਦਿਆਂ ਮੈਂ ਪ੍ਰਾਪਤੀਆਂ ਹੋਰ ਵੀ ਇਹਨਾਂ ਦਾ ਇਸ਼ਤਿਹਾਰ ਪੂਰਾ ਦਿੱਤਾ ਹੋਇਆ। ਕਰਪਸ਼ਨ ਦੀ ਗੱਲ ਕਰਦੇ ਆ, ਬਿਲਕੁਲ ਅੱਗੇ ਹੁੰਦਾ ਸੀ ਕਿ ਪਟਵਾਰੀ ਫੜ ਲਿਆ ਜੀ, ਵੱਧ ਤੋਂ ਵੱਧ ਪਟਵਾਰੀ ਤਾਂ ਯੈਸ ਭਾਈ। ਹੁਣ ਘੱਟੋ ਘੱਟ ਇਹਨਾਂ ਨੇ ਪੁਰਾਣੇ ਪਿਛਲੀਆਂ ਸਰਕਾਰਾਂ ਦੇ ਜਿਹੜੇ ਮੰਤਰੀ ਰਹੇ ਹੈ ਉਹਨਾਂ ਨੂੰ ਹੱਥ ਪਾਇਆ, ਵਿੱਚੋਂ ਕੁਛ ਨਿਕਲਦਾ ਨਹੀਂ ਨਿਕਲਦਾ। ਕੱਲ੍ਹ ਨੂੰ ਕੇਸ ਚੱਲਦੇ ਆ ਨਹੀਂ ਚੱਲਦੇ ਗੱਲ ਵੱਖਰੀ ਹੈ, ਲੇਕਿਨ ਇੱਕ ਵਾਰੀ ਇਹ ਇੰਪ੍ਰੈਸ਼ਨ ਕ੍ਰੀਏਟ ਕੀਤਾ ਹੈ ਕਿ ਅਸੀਂ ਕਰਪਸ਼ਨ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਉਹ ਤਾਂ ਹੀ ਪਾਸਿਬਲ ਹੁੰਦਾ ਹੈ ਜੇ ਆਪਣਾ ਜਿਹੜਾ ਗਵਰਨੈਂਸ ਸਿਸਟਮ ਹੈ ਉਹਦੇ 'ਚ ਵੀ ਟ੍ਰਾਂਸਪੇਰੈਂਸੀ ਲਿਆਂਦੀ ਜਾਵੇ ਅਤੇ ਲੋਕਾਂ ਨੂੰ ਇਹ ਵਿਸ਼ਵਾਸ ਹੋ ਜਾਏ ਕਿ ਜਿਹੜਾ ਪੁਰਾਣਾ ਪ੍ਰੈਜੈਂਟ ਸੈਟਅਪ ਹੈ ਇਹਦੇ ਵਿੱਚ ਕਰਪਸ਼ਨ ਘੱਟ ਹੈ। ਹਜੇ ਉਹ ਇੰਪ੍ਰੈਸ਼ਨ ਨਹੀਂ ਜਾ ਰਿਹਾ। ਹਾਂ, ਕੁਛ ਲੈਵਲ 'ਤੇ ਇਹ ਲੋਕਾਂ ਨੂੰ ਫੀਲ ਹੋ ਰਿਹਾ ਕਿ ਪਹਿਲੇ ਨਾਲੋਂ ਜਿਹੜੀ ਜਾਤੀ ਨਜ਼ਰ ਆ ਰਹੀ ਸੀਗੀ ਹਰ ਲੈਵਲ 'ਤੇ ਉਹ ਇਸ ਵੇਲੇ ਘੱਟ ਹੈ। ਮਸਲਨ ਅੱਗੇ ਆਮ ਲੋਕਾਂ ਦੇ ਕੇਸ ਬਣ ਜਾਂਦੇ ਸੀਗੇ ਸਰਕਾਰਾਂ ਜਦੋਂ ਬਦਲਦੀਆਂ ਸੀਗੀਆਂ, ਆਮ ਛੋਟੇ ਵਰਕਰ 'ਤੇ ਬੜੇ ਕੇਸ ਰੌਲੇ ਪੈਂਦੇ ਨੇ। ਸਰਕਾਰ ਕਾਂਗਰਸ ਦੀ ਸਰਕਾਰ ਆ ਗਈ ਤਾਂ ਉਹਨਾਂ ਨੇ ਅਕਾਲੀ ਵਰਕਰਾਂ ਦੇ ਕੇਸ ਬਣਾ ਤੇ, ਅਕਾਲੀਆਂ ਦੀ ਆ ਗਈ, ਰਿਕਾਰਡ ਦਾ ਪਾਰਟ ਹੈ। ਸੋ ਉਹ ਹੁਣ ਸਿਚੁਏਸ਼ਨ ਨਹੀਂ, ਲੇਕਿਨ ਓਵਰਆਲ ਇਹ ਸਾਰੇ ਲੋਕ ਸਿਆਸਤ ਦੇ ਵਿੱਚ ਨਵੇਂ ਸੀ, ਇਹਨਾਂ ਨੂੰ ਕੰਸੈਸ਼ਨ ਦੇਣਾ ਬਣਦਾ। 6 ਮਹੀਨੇ ਤਾਂ ਇਹਨਾਂ ਨੂੰ ਸਮਝ ਨਹੀਂ ਆਈ ਮੇਰੇ ਖਿਆਲ ਦੇ ਵਿੱਚ ਕਿ ਅਸੀਂ ਕਿਵੇਂ ਅੱਗੇ ਤੁਰਨਾ। ਸ਼ੁਰੂ ਦੇ ਵਿੱਚ ਜਿਵੇਂ ਇਹਨਾਂ ਦੇ MLA ਜਾ ਕੇ ਛਾਪੇ ਮਾਰਨ ਲੱਗ ਪਏ ਕਿਸੇ ਸਕੂਲ 'ਤੇ, ਕਿਸੇ ਡਿਸਪੈਂਸਰੀ 'ਤੇ, ਸੋ ਇਹ ਪ੍ਰੋਬਲਮ ਕ੍ਰੀਏਟ ਹੋਈਆਂ ਸੀਗੀਆਂ। ਟ੍ਰੇਨਿੰਗ ਕੋਈ ਨਹੀਂ ਸੀਗੀ। ਇੱਕ ਗੜਬੜ ਜ਼ਰੂਰ ਬਹੁਤ ਵੱਡੀ ਹੈ, ਇਸ ਸਰਕਾਰ ਨੂੰ ਇਹਨਾਂ ਦੇ ਦਿੱਲੀ ਦੇ ਸੈਟਅਪ ਨੇ ਪੂਰੀ ਆਜ਼ਾਦੀ ਨਹੀਂ ਦਿੱਤੀ। ਉਹਨਾਂ ਨੇ ਆਪਣੀ ਟੀਮ ਇਹਨਾਂ ਦੇ ਥੋਪਤੀ ਜ਼ਬਰਦਸਤੀ, ਇੱਕ ਅਫੀਸ਼ੀਅਲੀ ਥੋਪਤੀ। ਇਸ ਸਰਕਾਰ ਦੀ ਪਰਸੈਪਸ਼ਨ ਵਿਗੜੀ ਸ਼ੁਰੂ ਦੇ ਵਿੱਚ ਜਦੋਂ ਇਹਨਾਂ ਦੀਆਂ ਫਾਈਲਾਂ ਦਿੱਲੀ ਜਾਣੀਆਂ ਸ਼ੁਰੂ ਹੋਈਆਂ। ਹੁਣ ਉਹ ਪਰਸੈਪਸ਼ਨ ਖਤਮ ਹੋਈ ਹੈ, ਲੇਕਿਨ ਜਿਹੜੀ ਇੰਟਰਫੀਰੈਂਸ ਦਿੱਲੀ ਦੀ ਹੈਗੀ ਹੈ, ਜਿਹੜੇ ਉਹਨਾਂ ਦੇ ਇੱਥੇ ਬੰਦੇ ਬੈਠੇ ਹੋਏ ਹੈ ਜੋ ਕੁਛ ਉਹ ਕੰਟਰੋਲ ਕਰ ਰਹੇ ਹੈ, ਜਦ ਤੱਕ ਉਹ ਖਤਮ ਨਹੀਂ ਹੁੰਦਾ ਸਿਸਟਮ, ਉਦ ਤੱਕ ਇਹਨਾਂ ਬਾਰੇ ਪਰਸੈਪਸ਼ਨ ਇਹਨਾਂ 'ਤੇ ਟਰੱਸਟ ਕਰਦੀ ਪੂਰੀ ਤਰ੍ਹਾਂ ਉਹ ਪੰਜਾਬ ਦੇ ਲੋਕਾਂ ਨੂੰ ਨਹੀਂ ਬਣਦੀ। ਇਹ ਪੰਜਾਬ ਦੇ ਲੋਕ ਆਪ ਚੁਣ ਕੇ ਸਰਕਾਰ ਲਿਆਏ ਹੈ। ਸੋ ਇਹ ਸਰਕਾਰ ਬਿਨਾਂ ਦਿੱਲੀ ਦੇ ਇੰਟਰਫੀਰੈਂਸ ਤੋਂ
ਚੱਲਣੀ ਚਾਹੀਦੀ ਹੈ ਤਾਂ ਲੋਕਾਂ ਨੂੰ ਇਹਨਾਂ ਤੇ ਅਲਟੀਮੇਟਲੀ ਟਰੱਸਟ ਹੋਏਗਾ ਤਾਂ ਹੀ ਪੂਰੀ ਤਰ੍ਹਾਂ ਇਹ ਸਰਕਾਰ ਅੱਗੇ ਲੋਕਾਂ ਤੇ ਕੁਝ ਕੰਮ ਕਰਨ ਦੇ ਕਾਬਲ ਹੋਏਗੀ। ਸੋ ਦੋਵੇਂ ਗੱਲਾਂ ਇਹਨਾਂ ਦੀਆਂ ਹੈਗੀਆਂ, ਪੋਜ਼ਿਟਿਵ ਵੀ ਨੈਗੇਟਿਵ ਵੀ ਹੈ। ਹਾਲੇ ਤਾਂ 1.5 ਸਾਲ ਹੀ ਹੋਇਆ, ਹਾਲੇ ਤਾਂ 3.5 ਸਾਲ ਹੋਰ ਪਏ ਆ। ਤੇ ਇੱਕ ਹੋਰ ਕਾਮਨ ਹੈਗਾ, ਲੋਕ ਫਤਵਾ ਛੇਤੀ ਦੇ ਦਿੰਦੇ ਆ ਪੰਜਾਬ ਵਾਲੇ। 97 ਵਾਲੀ ਸਰਕਾਰ ਨੂੰ ਵੀ 98 ਵਿੱਚ ਫਤਵਾ ਦਿੱਤਾ ਸੀਗਾ, ਜਿਹੜੀ ਪਹਿਲੀ ਬਾਈ ਇਲੈਕਸ਼ਨ ਆਈ ਸੀਗੀ ਨਵੇਂ ਸ਼ਹਿਰ ਦੀ, ਉਹ ਅਕਾਲੀ ਦਲ 5 ਵੋਟਾਂ ਕਿ 6 ਵੋਟਾਂ 'ਤੇ ਹਾਰ ਗਏ ਸੀਗਾ। ਅਤੇ ਉਸ ਤੋਂ ਬਾਅਦ ਅਕਾਲੀ ਦਲ ਸਪਲਿਟ ਹੋ ਗਿਆ, ਜਦੋਂ ਟੌੜਾ ਸਾਹਿਬ ਨੇ ਕਿਹਾ ਸੀਗਾ ਵੀ ਮੁੱਖ ਮੰਤਰੀ ਨੂੰ ਅਕਾਲੀ ਦਲ ਦੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ, ਰਾਦਰ ਉਹਨਾਂ ਨੂੰ ਪਾਰਟੀ 'ਚੋਂ ਅਲਟੀਮੇਟਲੀ ਇਸ ਗੱਲ ਵਾਸਤੇ ਕੱਢ ਦਿੱਤਾ ਗਿਆ ਸੀ, ਉਹਨਾਂ ਨੂੰ ਕੁਰਬਾਨੀ ਦੇਣੀ ਪਈ ਸੀਗੀ। ਇਹਨਾਂ ਇਹ ਭਗਵੰਤ ਮਾਨ ਹੋਰਾਂ ਨੇ ਵੀ ਆਪਣੀ ਜਿਹੜੀ ਪਹਿਲੀ ਬਾਈ ਇਲੈਕਸ਼ਨ ਹੈ ਸੰਗਰੂਰ ਲੋਕ ਸਭਾ ਇਲੈਕਸ਼ਨ, ਉਹ ਹਾਰੇ। ਸੋ ਲੋਕਾਂ ਦਾ ਫਤਵਾ ਨਾਲ ਦੀ ਨਾਲ ਹੀ ਆਉਂਦਾ, ਇਹ ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਸਰਦਾਰ ਹਮੀਰ ਸਿੰਘ ਜੀ, 1.5 ਸਾਲ ਤੋਂ ਬਾਅਦ ਅੱਜ ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤਾਂ ਜਿਹੜੇ 1158 ਅਧਿਆਪਕ ਨੇ ਕਾਲਜਸ ਦੇ ਵਿੱਚ ਜਿਨ੍ਹਾਂ ਦੀ ਨਿਯੁਕਤੀ ਹੋਈ ਲੇਕਿਨ ਕੋਰਟਾਂ 'ਚੋਂ ਨਿਯੁਕਤੀਆਂ ਫਸੀਆਂ ਹੋਈਆਂ ਨੇ, ਭਾਵੇਂ ਉਹ ਸਾਰਾ ਦੋਸ਼ ਪਿਛਲੀਆਂ ਸਰਕਾਰਾਂ ਦੇ ਤੌਰ ਤਰੀਕਿਆਂ ਦਾ ਵੀ ਆਉਂਦਾ ਹੈ, ਲੇਕਿਨ ਇਹਨਾਂ ਵੱਲੋਂ ਵੀ 1.5 ਸਾਲ ਦੇ ਵਿੱਚ ਉਹਨਾਂ ਮਾਮਲਿਆਂ 'ਚ ਜ਼ਿਆਦਾ ਕੁਛ ਨਹੀਂ ਹੋਇਆ। ਉਹਦੀ ਪ੍ਰਧਾਨ ਉਹਦੀ ਸਿਹਤ ਖਰਾਬ ਹੋ ਗਈ ਅੱਜ, ਪਹਿਲਾਂ ਉੱਥੇ ਹੋਸਪਿਟਲ ਦੇ ਵਿੱਚ ਆਨੰਦਪੁਰ ਸਾਹਿਬ ਦੇ ਵਿੱਚ ਉਹਨੂੰ ਲਗਾਇਆ, ਫਿਰ ਉੱਥੋਂ ਉਹਨਾਂ ਰੈਫਰ PGI ਨੂੰ ਕਰ ਦਿੱਤਾ। ਮੇਰੇ ਖਿਆਲ ਜਦੋਂ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਲਗਭਗ ਹੁਣ ਕੋਈ 5 ਵਜੇ ਦਾ ਸਮਾਂ ਹੈ, ਤਾਂ ਉਹ ਲੜਕੀ PGI ਦੇ ਵਿੱਚ ਲਗਭਗ ਐਂਟਰ ਕਰ ਚੁੱਕੀ ਹੋਊਗੀ ਜਾਂ ਉਹਨੂੰ ਲੈ ਕੇ ਗਏ ਨੇ। ਗੱਲ ਸਰਕਾਰ ਦੇ ਤਰੀਕਿਆਂ ਦੀ ਨਹੀਂ, ਸਰਕਾਰ ਓਵਰਆਲ ਲੋਕਾਂ ਦੀਆਂ ਇਛਾਵਾਂ ਤੇ ਪੂਰੀ ਉਤਰੀ ਕਿ ਨਹੀਂ, ਇਹ ਮੋਟੇ ਤੌਰ ਤੇ ਵੇਖਿਆ ਜਾਂਦਾ ਹੈ। ਔਰ ਲੋਕ ਇੱਕ ਪਰਸੈਪਸ਼ਨ ਬਣਾ ਲੈਂਦੇ ਆ ਕਿ ਕਰਨਗੇ ਕੁਝ ਕਿ ਨਹੀਂ, ਇਹਨਾਂ ਤੋਂ ਹੋਊਗਾ ਵੀ ਕਿ ਨਹੀਂ, ਇੱਕ ਇਹ ਪਹਿਲੂ ਆ। ਦੂਜਾ ਪਹਿਲੂ ਕਿ ਤੁਹਾਡੇ ਤਰਜੀਹੀ ਤੌਰ ਤੇ, ਜੇ ਤੋਂ ਲੋਕ ਬੜੇ ਆਵਾਜ਼ਾਰ ਮਾਮਲੇ ਹੁੰਦੇ ਆ, ਤਰਜੀਹੀ ਤੌਰ ਤੇ ਤੁਸੀਂ ਉਹਨੂੰ ਆਪਣਾ ਤਰਜੀਹ ਬਣਾਈ ਕਿ ਨਹੀਂ, ਉਹਨੂੰ ਪਹਿਲ ਬਣਾਇਆ ਕਿ ਨਹੀਂ। ਸੋ ਇਸ ਵੇਲੇ ਜਦੋਂ ਤੁਸੀਂ 1.5 ਸਾਲ ਦੀ ਵਿੱਥ ਤੇ ਖਲੋ ਕੇ, ਮਤਲਬ ਉਹ ਨਤੀਜਿਆਂ ਵਾਲੇ ਦਿਨ ਤੋਂ ਅੱਜ ਤੱਕ ਦੀ ਵਿੱਥ ਵਿੱਚ ਜੋ ਤੁਹਾਡੇ ਬ੍ਰੇਨ ਦੇ ਵਿੱਚ ਆ ਰਿਹਾ ਸਾਰਾ ਸਾਰੀ ਇੱਕ ਫਲੈਸ਼ਬੈਕ 'ਚ ਫਿਲਮ ਹੈ, ਇਹਨੂੰ ਕਿਵੇਂ ਤੁਸੀਂ ਮਹਿਸੂਸ ਕਰਦੇ? ਆਮ ਆਦਮੀ ਪਾਰਟੀ ਨੇ ਜਦੋਂ ਇਲੈਕਸ਼ਨ ਲੜੀ ਸੀ ਨਾ, ਤੇ ਇਹਨੇ ਗਰੰਟੀਆਂ ਕੀਤੀਆਂ, 6 ਮੁੱਖ ਗਰੰਟੀਆਂ ਕੀਤੀਆਂ ਕਿ ਆਹ 6 ਨੇ ਜੀ ਅਸੀਂ ਇਹਨੂੰ ਕਰਾਂਗੇ। ਉਹ 'ਚ ਹੈਲਥ ਦਾ, ਐਜੂਕੇਸ਼ਨ ਦਾ, ਉਹਦੇ 'ਚ ਬਿਜਲੀ ਫਰੀ ਦਾ ਘਰ ਸਾਰੇ ਘਰਾਂ ਨੂੰ, ਉਹਦੇ 'ਚ 1,000 ਰੁਪਈਆ ਹਰ ਔਰਤ ਨੂੰ ਜਿਹੜਾ ਪੈਸੇ ਦੇਣ ਦਾ ਜੋ ਵੀ ਦੇਵਾਂਗੇ, ਤੇ ਉਹਦੇ 'ਚ ਨਸ਼ਾ 4 ਮਹੀਨਿਆਂ ਦੇ ਵਿੱਚ ਟੈਕਲ ਕਰਨ ਦਾ ਸਾਡੀ ਜ਼ਿੰਮੇਵਾਰੀ ਹੋਏਗੀ, ਤੇ ਉਹਦੇ 'ਚ ਬਾਕੀ ਦੇ ਜਿਹੜੇ ਕੁਛ ਮੁੱਦੇ ਵਿੱਚ ਸ਼ਾਮਿਲ ਕਰਕੇ ਜਿਹੜਾ ਜਨਰਲੀ ਐਤਕੀ ਗਰੰਟੀ ਸਿਸਟਮ ਚੱਲਿਆ ਸੀਗਾ। ਉਦੋਂ ਬਾਅਦ ਹੁਣ ਸਾਰੀਆਂ ਪਾਰਟੀਆਂ 'ਚ ਗਰੰਟੀ ਸਿਸਟਮ ਚੱਲ ਪਿਆ, ਮਤਲਬ ਮੈਨੀਫੈਸਟੋ ਦੀ ਜਗ੍ਹਾ, ਕਿ ਮੈਨੀਫੈਸਟੋ 'ਚ ਇੱਕ ਪੋਲੀਟੀਕਲ ਐਂਗਲ ਵੀ ਹੁੰਦਾ ਕਿ ਆਹ ਚੀਜ਼ਾਂ ਸਾਡੀ ਅਪਰੋਚ ਰਹੇਗੀ, ਆਹ ਕੰਮ ਰਹੇਗੀ, ਇਹਦੀ ਬਜਾਏ ਹੁਣ 2 ਦੀ ਪੁਆਇੰਟ ਜਿਹੜੀਆਂ ਗਰੰਟੀਆਂ ਉਹਨਾਂ ਨੇ ਔਰ ਸਰ ਇੱਕ ਕੰਮ ਤੱਕ ਕੀਤਾ ਹੀ ਆ ਆਪਣੀ ਗਰੰਟੀ 'ਚੋਂ, ਕਿ ਜਿਹੜੀ ਬਿਜਲੀ ਮੁਫ਼ਤ ਕੀਤੀ ਹੈ, 85-90% ਘਰਾਂ ਨੂੰ ਲਗਭਗ ਬਿਜਲੀ ਫਰੀ ਆ ਰਹੀ ਹੈ। ਤੇ ਇਹ ਕਲੇਮ ਉਹ ਕਰ ਸਕਦੇ ਨੇ ਕਿ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ, ਤੁਸੀਂ ਵੋਟ ਦਿੱਤੀ ਤੇ ਅਸੀਂ ਦੇਖੋ ਜੇ ਕਰਤਾ ਜਿਹੜਾ ਕੰਮ। ਕ੍ਰਾਂਤੀ ਸਕੂਲਾਂ ਦੇ ਵਿੱਚ ਆ ਰਹੀ ਹੈ, ਜੇ ਕਹਿੰਦੇ ਥੋੜੀ ਜਿਹੀ ਖ਼ਬਰ ਸਾਹਿਬ 'ਚ ਸਕੂਲ ਆਫ ਐਮੀਨੈਂਸ ਖੋਲਿਆ ਗਿਆ, ਉਹ ਕਿਵੇਂ ਬਿਹੇਵ ਕਰੇਗਾ ਕਿਵੇਂ ਨਹੀਂ, ਹਾਲਾਂਕਿ ਉੱਥੇ ਇਤਰਾਜ਼ ਉਹਨਾਂ ਦੇ MLA ਨੇ ਕੀਤੇ ਨੇ, ਹੋਰ ਲੋਕ ਵੀ ਕਰ ਰਹੇ ਨੇ ਕਿ ਤੁਸੀਂ ਪੁਰਾਣੇ ਜਿਹੜਾ। ਹੈਲਥ ਦੇ ਵਿੱਚ ਪਟਿਆਲੇ ਦੇ ਵਿੱਚ ਕਿਹਾ ਗਿਆ ਸੀਗਾ ਕਿ ਇੱਥੋਂ ਸ਼ੁਰੂ ਹੋ ਰਹੀ ਹੈ ਕ੍ਰਾਂਤਿਕ ਹਸਪਤਾਲ ਦੇ ਵਿੱਚ ਰੈਨੋਵੇਟ ਕਰਕੇ ਬਾਕੀ ਚੀਜ਼ਾਂ, ਤੇ ਬਾਕੀ ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹ ਕੇ। ਔਰ ਇਹਦੇ ਸਟਰਕਚਰ ਤੇ ਸਵਾਲ ਨੇ ਕਿ ਇਹ ਤਰੀਕਾਕਾਰ ਠੀਕ ਹੈ ਕਿ ਨਹੀਂ। ਹੁਣ 2 ਵੱਡੇ ਮਾਮਲਿਆਂ ਦੇ ਵਿੱਚ ਇੱਕ ਗੱਲ ਕਲੀਅਰ ਕੱਟ ਹੈ ਕਿ ਜਿਹੜਾ ਮੈਟ੍ਰਿਕ ਸਕਾਲਰਸ਼ਿਪ ਸਕੀਮ ਚੱਲਦੀ ਸੀ ਪ੍ਰੀ ਮੈਟ੍ਰਿਕ ਤੇ ਪੋਸਟ ਮੈਟ੍ਰਿਕ, ਉਹ ਗੌਰਮੈਂਟ ਆਫ ਇੰਡੀਆ ਨੇ ਬੰਦ ਕਰਤੀ ਸੀ, ਚੰਨੀ ਸਰਕਾਰ ਵੇਲੇ ਇੱਕ ਆਪਦੀ ਸ਼ੁਰੂ ਕੀਤੀ ਗਈ ਸੀ। ਇਸ ਸਰਕਾਰ ਦਾ ਹੁਣ ਉਹਦੇ ਤੇ ਕੀ ਵਿਊ ਪੁਆਇੰਟ ਹੈ ਉਹਨਾਂ ਸਾਰੇ ਬੱਚਿਆਂ ਨੂੰ ਪੜ੍ਹਾਉਣ ਦੇ ਵਾਸਤੇ? ਅਜੇ ਤੱਕ ਕੋਈ ਪਾਲਿਸੀ ਡਿਸੀਜਨ ਔਰ ਇੰਪਲੀਮੈਂਟੇਸ਼ਨ ਉਹਦੇ 'ਚ ਨਜ਼ਰ ਨਹੀਂ ਆਈ ਕਿ ਉਹ ਬੱਚੇ ਪੜ੍ਹ ਪਾਉਣਗੇ। ਹਜੇ ਤੁਸੀਂ ਦਿਓਗੇ ਫੀਸਾਂ, ਨਹੀਂ ਦਿਓਗੇ, ਉਹਨਾਂ ਦੇ ਸਰਟੀਫਿਕੇਟ ਮਿਲਣਗੇ, ਨਹੀਂ ਮਿਲਣਗੇ, ਇਸ ਲਈ ਕਲੈਰਿਟੀ। ਔਰ ਹੈਲਥ ਦੇ ਮਾਮਲੇ ਦੇ ਵਿੱਚ ਵੀ ਇਹੀ ਗੱਲ ਹੈ ਕਿ ਤੁਹਾਡਾ NHM ਤੋਂ ਜੋ ਪੈਸਾ ਆਉਣਾ ਸੀ ਉਹ 1 ਅਪ੍ਰੈਲ ਤੋਂ ਰੁਕਿਆ ਪਿਆ, ਕਿਉਂਕਿ ਉਹ ਨਾਮੀ ਕਲੇਚਰ ਦਾ ਬਹੁਤ ਵੱਡਾ ਮਾਮਲਾ ਹੈ ਜਿਹੜਾ ਜਿਹੜੇ ਮਾਮਲੇ ਦੇ ਵਿੱਚ ਉਹ ਆਉਂਦੀ ਹੈ ਸਕੀਮਾਂ ਦੇ ਵਿੱਚ ਪੈਸਾ। ਤੁਸੀਂ ਆਪਣਾ ਇੰਡੀਵਿਜੁਅਲ ਬਣਾ ਕੇ ਉਹਨੂੰ ਆਪਣੀ ਪਾਰਟੀ ਦਾ ਜਾਂ ਆਪਣਾ ਨਾਂ ਦੇ ਕੇ ਕੀਤਾ, ਇਸ ਲਈ ਉਹ ਪੈਸਾ ਨਹੀਂ ਆ ਰਿਹਾ। ਔਰ ਉਸੇ ਸੈਟਅਪ ਦੇ ਵਿੱਚ ਰੂਰਲ ਡਿਵੈਲਪਮੈਂਟ ਦਾ ਪੈਸਾ ਰੁਕਿਆ ਹੋਇਆ ਤੁਹਾਡੇ ਕੋਲ ਉਸ ਪੱਧਰ ਦੇ ਉੱਤੇ, ਤੇ ਇਹਦੇ ਤੇ ਲੋਕ ਡਿਮਾਂਡ ਕਰਦੇ ਨੇ ਕਿ ਤੁਸੀਂ 1,000 ਰੁਪਇਆ ਔਰਤਾਂ ਨੂੰ ਵੀ ਦਿਓ ਜੀ ਜਿਹੜਾ ਤੁਸੀਂ ਦੇਣਾ ਚਾਹੁੰਦੇ ਹੋ, ਪਰ ਉਹ ਅਜੇ ਪੈਸੇ ਉਹ ਨੇ।
ਕੀ ਇਹ ਜਿਹੜੇ ਕੰਮ ਕੀਤੇ ਨੇ, ਕੁਝ ਕੰਮ ਆਏ ਨੇ, ਤੁਸੀਂ ਕਮਿਟਮੈਂਟ ਕੀਤੀ ਮਾੜੀ ਜਾਂ ਚੰਗੀ ਲੋਕਾਂ ਨਾਲ ਕੀਤੇ, ਤੇ ਡਿਬੇਟ ਹੋ ਸਕਦੀ ਹੈ ਵੀ ਤੁਸੀਂ ਕਿਉਂ ਮੁਫ਼ਤ ਬਿਜਲੀ ਦੇ ਰਹੇ ਹੋ ਕਿਉਂ ਨਹੀਂ। ਦੋ ਚੀਜ਼ਾਂ ਕੰਟੀਨਿਊ ਨੇ ਪੁਰਾਣੀਆਂ ਸਰਕਾਰ ਦੀਆਂ। ਅਮਰਿੰਦਰ ਸਰਕਾਰ ਵੇਲੇ ਔਰਤਾਂ ਨੂੰ ਬੱਸ ਪੇ ਫ੍ਰੀ ਹੋਈ ਸੀ PRTC ਤੇ ਔਰ ਸਾਰੇ ਮਾਮਲਿਆਂ ਚ, ਪਰ ਉਹ ਕੰਟੀਨਿਊ ਹੈ। ਸਰਕਾਰ ਨੇ ਉਹਦੇ ਤੇ ਕੋਈ ਮਤਲਬ ਆਪਣਾ ਪੱਖ ਅਲੱਗ ਨਹੀਂ ਰੱਖਿਆ। ਕਿਸਾਨਾਂ ਦੀ ਫ੍ਰੀ ਬਿਜਲੀ 97 ਤੋਂ ਕੰਟੀਨਿਊ ਹੈ, ਇਸ ਸਰਕਾਰ ਨੇ ਵੀ ਉਹ ਉਸੇ ਤਰੀਕੇ ਨਾਲ ਰੱਖੀ ਹੋਈ ਹੈ ਤੇ ਕੋਈ ਉਹਦੇ ਚ ਫੇਰ ਬਦਲ। ਪੁਰਾਣੀਆਂ ਸਕੀਮਾਂ ਜਿਹੜੀਆਂ ਇਹੋ ਜਿਹੀਆਂ ਨੇ ਉਹ ਕੰਟੀਨਿਊ ਕਰ ਰਹੀਆਂ ਨੇ, ਜਿਹੜੀਆਂ ਇਹਨਾਂ ਵਰਗੀਆਂ। ਇਹਨਾਂ ਨੇ ਇੱਕ ਵਾਅਦਾ ਕੀਤਾ, ਪਹਿਲਾਂ 200 ਜੁੱਟ 1 ਕਿਲੋਵਾਟ ਵਾਲੇ ਕਨੈਕਸ਼ਨ ਤੱਕ ਸੀ, ਇਹਨਾਂ ਨੇ ਸਾਰੇ ਜੁੱਟਾਂ ਦੇ ਮਤਲਬ ਓਵਰਆਲ ਕਰਤਾ ਕਿ 300 ਜੁੱਟ ਇਸ ਤਰੀਕੇ ਨਾਲ ਦਿੱਤਾ ਜਾਏਗਾ। ਇੰਨਾ ਕੁ ਫਰਕ ਪਿਆ ਔਰ ਉਹਨਾਂ ਕੋਲ ਦੇ ਰਹੇ, ਪਰ ਇਹ ਸਾਰਾ ਕਿਸ ਕੋਸਟ ਤੇ ਆਇਆ? ਇੱਕ ਗੱਲ ਤਾਂ ਇਹ, ਇਹਦੀ ਕੋਸਟ ਇਹ ਹੈ ਕਿ ਇਹ ਕਹਿ ਰਹੇ ਨੇ 47,000 ਕਰੋੜ ਰੁਪਇਆ ਵਾਧੂ ਕਰਜ਼ਾ ਲਿਆ ਸੀ, ਤੇ ਗਵਰਨਰ ਸਾਹਿਬ ਕਹਿ ਰਹੇ ਨੇ ਕਿ 49,000 ਤੋਂ ਟੱਪ ਗਿਆ ਤੁਹਾਡਾ ਕਰਜ਼ਾ, 50,000 ਕਰੋੜ ਰੁਪਇਆ। ਜੇ ਇਸੇ 1.5 ਸਾਲ ਦੇ ਵਿੱਚ ਕਰਜ਼ਾ 50,000 ਕਰੋੜ ਐਡੀਸ਼ਨਲ ਹੋ ਗਿਆ ਤੇ ਉਹਦੇ ਨਾਲ ਕਰਜ਼ੇ ਦਾ ਵਿਆਜ ਬਾਕੀ ਚੀਜ਼ਾਂ, ਤੁਸੀਂ ਜੋ ਮਰਜ਼ੀ ਕਰ, ਕਰਜ਼ਾ ਲੈ ਲੈ ਕੇ ਕੋਈ ਚੀਜ਼ ਤੁਸੀਂ ਦੇਤੀ ਫ੍ਰੀ ਜਾਂ ਨਾ ਦੇਤੀ ਜਾਂ ਉਹਦਾ ਕੀ ਹੈ? ਇਹ ਮੇਰੇ ਖਿਆਲ ਨਾਲ ਬਹੁਤ ਵੱਡੀ ਵਿਉਤਬੰਦੀ ਜਾਂ ਸਾਵਾਸੇ ਵਾਲੀ ਕੰਮ ਨਹੀਂ ਹੁੰਦੀ। ਜ਼ਮੀਨ ਵੇਚ ਕੇ ਕਰਜ਼ਾ ਤਾਰਨਾ, ਫਿਰ ਅੱਗੇ ਵੇਚ ਦੋ, ਫਿਰ ਤਾਰ ਦੋ ਜਾਂ ਹੋਰ ਕਰਜ਼ਾ ਚੜ੍ਹਾ ਲਓ, ਇਹ ਕੋਈ ਡਿਵੈਲਪਮੈਂਟ ਦੀਆਂ ਨਿਸ਼ਾਨੀਆਂ ਨਹੀਂ ਹੁੰਦੀਆਂ। ਇਹਦੇ ਚੋਂ ਪਾਲਿਸੀ ਲੈ ਕੇ ਦਿਖਾਈ ਦੇ ਰਹੀ ਹੈ ਮਤਲਬ ਅਪਰੋਚ। ਔਰ ਇੱਕੋ ਤੋਂ ਕਿਹਾ ਗਿਆ ਸੀ 2022 ਦੇ ਵਿੱਚ ਕਿ ਪੈਸਾ ਕਿੱਥੋਂ ਆਉਣਾ ਸਾਨੂੰ ਸਭ ਕੁਝ ਪਤਾ ਹੈ। ਪੈਸਾ ਉਹ ਕੀ ਕਹਿ ਰਹੇ ਸੀ, 20,000 ਕਰੋੜ ਰੁਪਇਆ ਮਾਈਨਿੰਗ ਚੋਂ ਆਏਗਾ, ਬੜੇ ਆਰਾਮ ਨਾਲ ਲਿਆਵਾਂਗੇ ਰੇਤੇ ਦੀ ਪ੍ਰੋਬਲਮ ਔਰ ਮਾਈਨਿੰਗ ਦਾ ਪੈਸਾ ਔਰ ਇਲੀਗਲ ਮਾਈਨਿੰਗ ਤੇ ਰੋਕ। ਇਹ ਅੱਜ ਤੱਕ ਓਡੇ ਵੱਡੇ ਮੁੱਦੇ ਖੜੇ ਨੇ, ਇਹਦੇ ਚ ਕੋਈ ਫਰਕ ਨਹੀਂ ਪਿਆ ਕਿਸੇ ਲੈਵਲ ਦਾ। ਔਰ ਜੇ ਫਰਕ ਪਿਆ ਹੁੰਦਾ ਤਾਂ MLA SSP ਪਲੱਸ ਬਾਕੀ ਦੇ ਬੰਦੇ ਐ ਲੜਦੇ ਨਾ ਦਿਖਾਈ ਦਿੰਦੇ, ਜਾਂ ਆਰਮੀ ਦਾ ਐਪੀਡੈਪਟ ਜਾਂ CRPSF ਦਾ ਐਪੀਡੈਪਟ ਤੇ ਬਾਕੀ ਦੇ ਐਪੀਡੈਪਟ ਜਿਹੜੇ ਹਾਈ ਕੋਰਟ ਗਏ ਨੇ ਕਿ ਬਾਰਡਰ ਤੇ ਕਿਵੇਂ ਅਜੇ ਵੀ ਉਹ ਚੀਜ਼ ਚੱਲ ਰਹੀ ਹੈ, ਤੇ ਉਹ ਸਾਰੀਆਂ ਚੀਜ਼ਾਂ ਤਸਦੀਕ ਕਰਦੀਆਂ ਨੇ ਕਿ ਅਜੇ ਮਾਈਨਿੰਗ ਦਾ ਮਾਮਲਾ ਸੁਲਝਿਆ। 20,000 ਕਰੋੜ ਤਾਂ ਕੀ ਹੈ ਤੇ ਕੁਝ ਵੀ ਕਿੰਨੇ ਕੁ ਪੈਸੇ ਨਵੇਂ ਆਏ ਇਹ ਵੀ ਉਹ ਦੱਸ ਨਹੀਂ ਪਾ ਰਹੇ ਫਿਲਹਾਲ। ਤੇ ਫਿਰ ਐਕਸਾਈਜ਼ ਪਾਲਿਸੀ ਤੋਂ ਸੀਗਾ, ਉਹਦੇ ਚੋਂ 1 ਕਰੋੜ ਰੁਪਇਆ ਆਜੂਗਾ ਸਾਨੂੰ ਆਏਗਾ। ਐਕਸਾਈਜ਼ ਪਾਲਿਸੀ ਸਗੋਂ ਉਲਟੀ ਹੋ ਗਈ ਲੱਗਦੀ ਹੈ ਮੈਨੂੰ। ਦਿੱਲੀ ਦੇ ਅੜ ਤਾਂ ਕਿੰਨੇ ਬੰਦੇ ਅੰਦਰ ਹੀ ਨੇ ਉਸ ਐਕਸਾਈਜ਼ ਪਾਲਿਸੀ ਚ, ਇੱਥੇ ਅਫਸਰਾਂ ਦੇ ਰੇਟ ਹੋ ਰਹੀ ਹੈ, ਕਈਆਂ ਦੇ ਅਫਸਰ ਆਪਦੇ ਆਪ ਨੂੰ ਲਾਚਾਰ ਜਾਂ ਮਹਿਸੂਸ ਕਰਦੇ ਨੇ, ਪੋਲੀਟੀਕਲ ਲੀਡਰਸ਼ਿਪ ਉਹਨਾਂ ਦੇ ਨਾਲ ਖੜੀ ਦਿਖਾਈ ਨਹੀਂ ਦੇ ਰਹੀ। ਇੱਥੇ ਤੱਕ ਉਹ ਆਏਗਾ ਨਹੀਂ ਆਏਗਾ, ਕਿੰਨਾ ਆਏਗਾ, ਇਹ ਵੀ ਅਜੇ ਮਤਲਬ ਅੰਡਰ ਕੁਐਸਚਨ ਹੈ। ਪਰ ਬਹੁਤਾ ਪੈਸਾ ਉਹਦੇ ਚੋਂ ਆ ਰਿਹਾ ਹੈ ਉਹ ਨਹੀਂ ਦਿਖਾਈ। ਅਗਲੀ ਗੱਲ ਇਹ ਸੀ ਕਿ ਅਸੀਂ ਬੈਲਟ ਟਾਈਟ ਕਰਕੇ ਪੈਸੇ ਕਮਾਵਾਂਗੇ ਬਹੁਤ ਜ਼ਿਆਦਾ। ਉਹਦੇ ਚੋਂ ਕੀ ਸੀ, ਨੰਬਰ ਵਾਲੇ ਨਾਲ ਸਿਕਿਉਰਿਟੀ ਵਿਡਰਾ ਕਰਨਾ, ਸਾਰੇ ਬੰਦਿਆਂ ਨੂੰ ਪ੍ਰਾਈਵੇਟ ਸਿਕਿਉਰਿਟੀ ਲੈਣੀ, ਪੂੰਜੀ ਨੇ ਵੀ ਲੈਣੀ ਹੈ, ਨਹੀਂ ਤਾਂ ਉਹ ਬੰਦੇ ਇੱਧਰ ਕੰਮ ਕਰਨਗੇ, ਪੋਲਿਸ਼ਿੰਗ ਕਰਨਗੇ, ਤਾਂ ਕਿ ਇੱਕ ਸਿਸਟਮ ਦੇ ਵਿੱਚ ਐ ਨਹੀਂ ਚੱਲ ਸਕਦਾ। ਇੱਕ ਡਿਸੀਜਨ ਇਹਨਾਂ ਨੇ ਲਿਆ ਸੀ, ਉਹ ਉਲਟਾ ਕਰ ਪੈ ਗਿਆ ਹਾਈ ਕੋਰਟ ਜਾ ਕੇ, ਤੇ ਉਲਟਾ ਪੈ ਗਿਆ ਕਿਉਂਕਿ ਸਿੱਧੂ ਮੂਸੇ ਵਾਲੇ ਦਾ ਇਮੀਡੀਏਟ ਕਤਲ ਹੋ ਗਿਆ। ਉਦੋਂ ਬਾਅਦ ਸਾਰੇ ਬੰਦਿਆਂ ਕੋਲ ਉਸੇ ਲੈਵਲ ਦੀ ਸਿਕਿਉਰਿਟੀ ਹੈ, ਉਦੋਂ ਵੱਧ ਸਿਕਿਉਰਿਟੀ ਹੈ, ਜਿਹੜਾ ਭਰਤੀ ਵੀ ਹੋ ਗਿਆ ਤਰਸ ਦੇ ਆਧਾਰ ਤੇ ਉਹ ਵੀ ਮੈਜੋਰਿਟੀ ਸਿਕਿਉਰਿਟੀ, ਜਾਂ ਮੁੜ ਕੇ ਹੱਥ ਨਹੀਂ ਲਾਇਆ ਸਰਕਾਰ, ਹੱਥ ਨਹੀਂ ਲਾ ਪਾਈ ਉਸ ਕੰਮ ਨੂੰ ਕਿ ਸਿਕਿਉਰਿਟੀ ਪੁਲਿਸਿੰਗ ਦੇ ਵਿੱਚ ਮਾਹੌਲ ਚ ਹੁੰਦੀ ਹੈ, ਇੰਡੀਵਿਜੁਅਲ ਚ ਨਹੀਂ ਹੁੰਦੀ। ਹੱਥ ਤਾਂ ਨਹੀਂ ਲਾਇਆ ਕਿਉਂਕਿ ਤੁਹਾਡੇ ਬੰਦੇ ਸਧਾਰਨ MLA ਤੋਂ ਲੈ ਕੇ ਮੰਤਰੀ ਤੱਕ, ਚੀਫ ਮਿਨਿਸਟਰ ਤੱਕ, ਤੁਹਾਡਾ ਕਾਫਲਾ ਪਹਿਲਿਆਂ ਨਾਲੋਂ ਛੋਟਾ ਨਹੀਂ ਹੈ, ਬਲਕਿ ਕਈ ਮਾਮਲਿਆਂ ਚ ਵੱਡਾ ਹੈ। ਸਿਕਿਉਰਿਟੀ ਦਾ ਉਹ ਘੱਟ ਨਹੀਂ ਹੋਇਆ, ਇਸ ਲਈ ਜਿਹੜਾ ਉਹ ਪਾਸਾ ਸੀ ਉਹ ਤੁਹਾਡੇ ਕੋਲ ਉਸੇ ਤਰੀਕੇ ਦੇ ਨਾਲ ਚੱਲ ਰਿਹਾ। ਫਿਰ ਤੁਸੀਂ ਇੱਕ ਸਰੂਪਾ ਸਾਨੂੰ ਛੱਡਦੇ ਆ ਕਿ ਜੀ ਮੈਂ ਅਸੀਂ MLA ਨੂੰ ਇੱਕੋ ਤਨਖਾਹ ਉਹ ਗੱਲ ਕਰਾਂਗੇ, ਔਰ ਉਹਦਾ ਸਾਡੇ ਸਾਹਮਣੇ ਦਿਖਾਈ ਦੇ ਰਿਹਾ ਤੇ ਠੀਕ ਹੈ ਜੀ, ਇੱਕ ਤਨਖਾਹ ਦੇ ਦਿੱਤੀ 75,000, ਪਰ MLA ਆਪ ਹੀ ਬੋਲ ਰਹੇ ਨੇ ਤੁਹਾਡੇ ਕਿਸੇ ਨਾਲ ਰੌਲਾ ਪੈ ਜਾਂਦਾ, ਕਦੇ ਕੁਛ ਹੋ ਜਾਂਦਾ, ਕਿ ਕਿਹੋ ਜਿਹੀ ਹਾਲਾਤ ਹੈ ਉਹ ਸਾਰੇ ਮਾਮਲੇ ਦੇ ਵਿੱਚ। ਇੱਕ ਹੋਰ ਮਾਮਲਾ ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿ ਹਾਂ ਅਸੀਂ ਇਹਨੂੰ ਸਾਰੇ ਨੂੰ ਇੱਕ ਮਤਲਬ ਨਵੇਂ ਨਿਬੇੜਾ, ਉਹ ਬਹਿਬਰਪੁਰ ਮਾਮਲਾ SIT ਬਣ ਗਿਆ, SIT ਬਣ ਗਈ, ਚਲਾਨ ਪੇਸ਼ ਹੋ ਗਿਆ ਕੁਝ ਮਾਮਲਿਆਂ ਦੇ ਵਿੱਚ। ਨੌ ਨਿਹਾਲ ਦੀ SIT ਕਿਉਂ ਨਹੀਂ ਅਜੇ ਤੱਕ ਚਲਾਨ ਪੇਸ਼ ਕਰ ਰਹੀ, ਜਿਹੜੇ ਮੇਜਰ ਇਸ਼ੂ ਨੇ ਉਹ ਡਿਲੇ ਕਿਉਂ ਕਰ ਰਹੇ ਨੇ? ਔਰ ਜਦੋਂ ਕੁੰਵਰ ਵਿਜੇ ਪ੍ਰਤਾਪ ਨੇ ਆਪ ਤੁਹਾਡੇ MLA ਦੇ ਇੱਕ ਐਲੀਗੇਸ਼ਨ ਲਾ ਤਾ ਕਿ ਪੰਜਾਬ ਨਾਲ ਦੁਬਾਰਾ ਧੋਖਾ ਹੋ ਗਿਆ ਇਸ ਮਾਮਲੇ ਵਿੱਚ, ਤੁਸੀਂ ਖਾਮੋਸ਼ ਹੋ ਤਾਂ ਜਵਾਬ ਨਹੀਂ ਦੇ ਰਹੇ, ਵਿਰੋਧੀ ਧਿਰ ਦਾ ਨਹੀਂ ਦੇ ਰਹੇ ਉਹ ਅਲੱਗ ਗੱਲ ਹੈ, ਪਰ ਤੁਸੀਂ ਉਹਦਾ ਵੀ ਜਵਾਬ ਨਹੀਂ ਦੇ ਰਹੇ ਉਸ ਮਾਮਲੇ। ਔਰ ਇੱਕ ਇਹਨਾਂ ਤੇ ਐਲੀਗੇਸ਼ਨ ਲਗਾਤਾਰ ਲੱਗਿਆ ਲਾ ਐਂਡ ਆਰਡਰ ਤੇ ਹੋਰ, ਕਿ ਜਿਹੜਾ ਸਵਾਲ ਸਿੱਧੂ ਮੂਸੇ ਵਾਲੇ ਦਾ ਸੀ ਉਹਦੇ ਕਤਲ ਦਾ ਕੀ ਬਣਿਆ, ਉਹਦਾ ਬਾਪ ਜੋ ਗੱਲਾਂ ਕਰ ਰਿਹਾ ਉਹ ਵੀ ਅਜੇ ਹਵਾ ਦੇ ਵਿੱਚ ਹੈ। ਦੂਜਾ ਸਗੋਂ ਉਦੋਂ ਵੀ ਬੰਦ, ਉਦੋਂ ਲਾਰੈਂਸ ਬਿਸ਼ਨੋਈ ਦੀਆਂ 2 ਇੰਟਰਵਿਊਆਂ ਜੇਲ੍ਹਾਂ ਦੇ ਵਿੱਚੋਂ ਕਿਵੇਂ ਹੋ ਗਈਆਂ, ਉਹਦੇ ਲਈ ਜ਼ਿੰਮੇਵਾਰ ਕੌਣ ਹੈ, ਕੀ ਤੁਸੀਂ ਕੋਈ
ਇਨਵੈਸਟੀਗੇਸ਼ਨ ਕਰਾਈ ਹੈ, ਕਿਸੇ ਨੂੰ ਜ਼ਿੰਮੇਵਾਰ ਠਹਿਰਾਇਆ? ਨਹੀਂ, ਉਹ ਵਿੱਚ ਹੀ ਛੱਡ ਦਿੱਤਾ ਗਿਆ ਮਾਮਲਾ, ਕੋਈ ਅੱਗੇ ਤਫਤੀਸ਼ ਨਹੀਂ ਹੋਈ, ਕਿਤੇ ਕੋਈ ਗੱਲ ਨਹੀਂ ਚੱਲੀ। ਤੁਸੀਂ ਮਤਲਬ ਕਿੰਨੀਆਂ ਚੀਜ਼ਾਂ ਨੂੰ ਛੱਡ ਰਹੇ ਹੋ? ਕਰਪਸ਼ਨ ਤੇ ਤੁਸੀਂ ਬਹੁਤ ਵੱਡਾ ਮਾਰਗ ਦਾ ਸਟਾਰਟ ਕੀਤਾ ਸੀ ਪਹਿਲੀ ਵਾਰ, ਆਪਣੇ ਮਿਨਿਸਟਰ ਨੂੰ ਡ੍ਰੌਪ ਕਰਕੇ, ਚੀਫ ਮਿਨਿਸਟਰ ਨੇ ਘਰ ਬੁਲਾਇਆ ਸੀ, ਘਰ ਬੁਲਾ ਕੇ ਕਿਹਾ ਕਿ ਤੂੰ ਆਹ ਤੇਰੀ ਨੈਗੋਸ਼ੀਏਸ਼ਨ ਹੈ। ਉਦੋਂ ਬਾਅਦ ਪੁਲਿਸ ਵਿਜੀਲੈਂਸ ਘਰ ਬੁਲਾਈ ਤੇ ਉਹਨੂੰ ਗ੍ਰਿਫਤਾਰ ਕਰਾਤਾ, ਉੱਥੇ ਮੁਕੱਦਮੇ। ਉਹ ਮੁਕੱਦਮੇ ਦਾ ਕੀ ਹੋਇਆ ਪਤਾ ਨਹੀਂ, ਪਰ ਉਹ ਛਾਤੀ ਠੋਕ ਕੇ ਕਹਿੰਦਾ ਆਮ ਆਦਮੀ ਪਾਰਟੀ ਚ ਉਵੇਂ ਹੀ ਫਿਰ ਰਿਹਾ ਕਿ ਮੈਂ ਡੱਕਾ ਵੀ ਨਹੀਂ, ਮੇਰੇ ਤੇ ਕਰਪਸ਼ਨ ਕੋਈ ਕੱਢ ਦੇਗਾ, ਮੇਰੇ ਰਿਸ਼ਤੇਦਾਰ ਨੇ ਲਿਆ ਤਾਂ ਜੋ ਮਰਜ਼ੀ ਕਰ ਲੈਣਾ। ਇਹਦਾ ਮਤਲਬ ਕੀ, ਚੀਫ ਮਿਨਿਸਟਰ ਨੇ ਗਲਤ ਸਟੈਂਡ ਲਿਆ ਸੀ ਕਿਸੇ ਹੋਰ ਕਾਰਨ ਕਰਕੇ? ਜੇ ਹੋਰ ਕਾਰਨ ਕਰਕੇ ਲਿਆ ਸੀ ਤਾਂ ਵੀ ਕੋਈ ਚੀਫ ਮਿਨਿਸਟਰ ਦੇ ਲੈਵਲ ਦੇ ਰੁਤਬੇ ਤੋਂ ਇਹ ਨਹੀਂ ਮੰਨਿਆ ਜਾਂਦਾ ਕਿ ਤੁਸੀਂ ਐਂ ਕਰ ਲਓ, ਤੁਸੀਂ ਉਹਦੀ ਤਫਤੀਸ਼ ਹੋਣ ਦਿੰਦੇ, ਉਦੋਂ ਬਾਅਦ ਜੋ ਮਰਜ਼ੀ। ਹੁਣ ਉਹਦੀ ਤਫਤੀਸ਼ ਕਿੱਥੇ ਹੈ 1.5 ਸਾਲ ਬਾਅਦ, ਇਹ ਵੀ ਦੱਸਣਾ ਚਾਹੀਦਾ ਘੱਟੋ ਘੱਟ ਕਿ ਉਹ ਕਿੱਥੇ ਖੜੀ ਹੈ। ਫਿਰ ਫੌਜਾ ਸਿੰਘ ਸਰਾਰੀ ਤੇ ਲੱਗਿਆ ਇਲਜ਼ਾਮ, ਫੌਜਾ ਸਿੰਘ ਸਰਾਰੀ ਨੂੰ ਵੀ ਇੱਕ ਹੱਦ ਤੱਕ ਪ੍ਰੋਟੈਕਟ ਕੀਤਾ, ਜਦੋਂ ਦਬਾਅ ਜ਼ਿਆਦਾ ਬਣਿਆ ਤੇ ਮਿਨਿਸਟਰੀ ਲੈ ਲਈ ਉਹਦੀ। ਕਿਉਂ ਲੈ ਲਈ? ਕੀ ਉਹਦਾ ਕੋਈ ਦੋਸ਼ ਸੀ? ਜੇ ਦੋਸ਼ ਸੀ ਪਰਚਾ ਕਿੱਥੇ ਹੈ? ਪਰਚਾ ਤਾਂ ਹੈ ਨਹੀਂ ਨਾ, ਫਿਰ ਉਹ ਕਿਤੇ ਚਲਾ ਗਿਆ ਉਸੇ ਮਾਮਲੇ ਦੇ ਵਿੱਚ, ਉਸੇ ਤਰੀਕੇ ਨਾਲ ਫਿਰ ਰਿਹਾ ਸਾਰੇ ਦਾ ਸਾਰਾ। ਹਾਂ, ਕੁਝ ਵਿਰੋਧੀ ਧਿਰਾਂ ਦੇ ਬੰਦੇ ਤੁਸੀਂ ਅੰਦਰ ਜ਼ਰੂਰ ਕੀਤੇ ਉਸੇ ਮਾਮਲੇ 'ਚ, ਚਾਹੇ ਸਾਧੂ ਸਿੰਘ ਧਰਮਸੋਤ ਹੋਵੇ, ਚਾਹੇ ਬਾਕੀ ਦੇ ਲੋਕ, ਕੁਝ ਲੋਕ ਤੁਹਾਡੇ ਤੋਂ ਨਿਕਲ ਵੀ ਗਏ, ਗਿਲਜੀਆਂ ਤੋਂ ਲੈ ਕੇ ਬਾਕੀ ਬੰਦੇ ਬਾਹਰ ਦੀ ਬਾਹਰ ਜ਼ਮਾਨਤਾਂ ਲੈ ਕੇ। ਔਰ ਜਿਹੜੇ ਡਰੱਗ ਦੇ ਇਸ਼ੂ ਨੇ, ਵੱਡੇ ਇਸ਼ੂ, ਬਹੁਤ ਵੱਡਾ ਰੌਲਾ ਪੈਣ ਤੋਂ ਬਾਅਦ ਗੌਰਮੈਂਟ ਨੇ ਮਨਜ਼ੂਰੀ ਦਿੱਤੀ ਕਿ ਇਹਦੇ ਤੇ ਅੱਗੇ ਵਧਿਆ ਜਾਵੇ। ਔਰ ਹਾਈ ਕੋਰਟ ਦੀਆਂ 3 ਰਿਪੋਰਟਾਂ ਸਾਹਮਣੇ ਆਈਆਂ, ਰਿਪੋਰਟਾਂ 'ਚ ਰਾਜਜੀਤ ਆਇਆ, ਰਾਜਜੀਤ ਵਾਲੀ ਰਿਪੋਰਟ ਦੇ ਵਿੱਚ ਲਿਖਿਆ ਹੋਇਆ ਕਿ ਰਾਜਜੀਤ ਇੱਕ ਮਤਲਬ ਮਿਨੀਮਮ ਲੈਵਲ ਦਾ, ਮੀਡੀਓਕਰ ਲੈਵਲ ਦਾ ਅਫਸਰ ਹੈ, ਇਹਦੇ 'ਚ ਬਹੁਤ ਹੋਰ ਜਾਂਚ ਦੀ ਲੋੜ ਹੈ। ਵੱਡੇ ਪੱਧਰ ਦੇ ਜਿਹੜੇ ਲੋਕ ਸਿਆਸਤਦਾਨ ਤੇ ਪੁਲਿਸ ਅਫਸਰ ਇਨਵੋਲਵ ਨੇ, ਉਹਦੀ ਜਾਂਚ ਇਹਨੂੰ ਅੱਗੇ ਤੋਰਨੀ ਹੈ। ਕੋਈ ਜਾਂਚ ਦੀ SIT ਤੁਸੀਂ ਉਦੋਂ ਬਾਅਦ ਬਣਾਈ? ਰਾਜਜੀਤ ਨੂੰ ਵੀ ਜਿੰਨਾ ਮੌਕਾ ਦਿੱਤਾ ਉਹਨੇ ਸਾਰੇ ਮੌਕੇ ਅਵੇਲ ਕਰਕੇ, ਅਰੈਸਟ ਤੋਂ ਬਿਨਾਂ ਬਾਹਰ ਦੀ ਬਾਹਰ ਤੁਹਾਡੇ ਸਾਹਮਣੇ ਹੈ। ਤੇ ਉਦੋਂ ਬਾਅਦ ਡਰੱਗ ਦੇ ਮੁੱਦੇ ਦੇ ਉੱਤੇ ਕਿਸੇ ਹਾਈ ਅਫਸਰ ਦੇ ਨਾਲ ਕੋਈ ਤੁਹਾਡੇ ਕੋਲ ਰਿਪੋਰਟ, ਕੋਈ ਆਰਡਰ, ਕੋਈ ਕਿਸੇ ਨੂੰ ਜਾਂਚ ਦੀ ਜ਼ਿੰਮੇਵਾਰੀ, ਕਿਤੇ ਜ਼ਿੰਮੇਵਾਰੀ ਦਿਖਾਈ ਨਹੀਂ ਦਿੱਤੀ ਉਸ ਪੱਧਰ ਦੇ ਉੱਤੇ। ਬਲਕਿ ਉਲਟਾ ਟਕਰਾਅ ਕਈ ਥਾਵਾਂ ਤੇ ਲੋਕਾਂ ਨਾਲ ਚੱਲ ਰਿਹਾ ਕਿ ਜਿਹੜੇ ਬੰਦੇ ਉਹਨਾਂ ਦੇ ਮੈਥਡ ਗਲਤ ਨੇ ਕਈਆਂ ਦੇ, ਕਈ ਕਮੇਟੀਆਂ ਵੀ ਬਣੀਆਂ। ਜ਼ਰੂਰੀ ਨਹੀਂ ਵੀ ਆਉਣ ਵਾਲੇ, ਆਉਣ ਜਾਣ ਵਾਲੇ ਨੂੰ ਜਲੀਲ ਕਰਨਾ, ਜ਼ਰੂਰੀ ਨਹੀਂ ਜੇ ਝੋਟੇ ਹੋਣੀ ਇਹ ਜਾ ਕੇ ਦੁਕਾਨਦਾਰਾਂ ਨੂੰ ਐਂ ਕਹਿੰਦੇ ਨੇ ਵੀ ਅਸੀਂ ਐਂ ਕਰ ਦਾਂਗੇ, ਗਾਲੀ ਗਲੋਚ ਕੁੱਟਮਾਰ, ਇਹ ਕਿਸੇ ਨੂੰ ਨਹੀਂ ਲਾਇਸੈਂਸ ਮਿਲਿਆ ਕਾਨੂੰਨ ਦੇ ਰਾਜ ਚ। ਪਰ ਜਦ ਸਰਕਾਰੀ ਧਿਰ ਉਹ ਇਸ ਪੱਧਰ ਤੇ ਚਲੀ ਜਾਂਦੀ ਹੈ ਤੇ ਦੂਜੇ ਬੰਦੇ ਜਾ ਕੇ ਉਹਨੂੰ ਕਹਿੰਦੇ ਨੇ ਤਾਂ ਲੋਕ ਉਹਦੇ ਨਾਲ ਹੋ ਜਾਂਦੇ ਨੇ, ਸਗੋਂ ਵੀ ਤੁਸੀਂ ਤਾਂ ਰੋਕਦੇ ਨਹੀਂ ਜਿਹੜਾ ਰੋਕਦਾ ਉਹਨੂੰ ਵੀ। ਇਹ ਇੱਕ ਟੈਸਟ ਕੇਸ ਹੈ ਕਿ ਹਜ਼ਾਰਾਂ ਬੰਦਾ ਉਹਦੇ ਉਹਨੂੰ ਸੁਣਾਉਣ ਲਈ ਜਾਂਦਾ ਰਿਹਾ ਤੇ ਤੂੰ ਛੱਡਤਾ ਕੇਸ, ਵਿਡਰਾ ਕੀਤਾ ਤੁਸੀਂ ਉਹ ਸਾਰੇ ਦੇ ਸਾਰੇ ਮਾਮਲੇ 'ਚ ਤੁਹਾਡੇ ਕੋਲ ਸੀਗਾ। ਉਹ ਜਿਹੜੇ ਸਾਰੇ ਇਸ਼ੂ ਓਵਰਆਲ ਸਾਡੇ ਆਲੇ ਦੁਆਲੇ ਸੀਗੇ ਜਿਹਨਾਂ ਨੂੰ ਇਹਨਾਂ ਨੇ ਐਡਰੈਸ ਕਰਨਾ ਸੀ, ਇੱਕ ਵੱਡਾ ਇਸ਼ੂ ਐਡਰੈਸ ਕਰਨਾ ਸੀ, ਲੱਗਦਾ ਸੀ ਕਿ ਇਹ ਗੌਰਮੈਂਟ ਹੋਰ ਕੁਝ ਨਾ ਕਰੇ, ਇਹਦਾ ਗਵਰਨੈਂਸ ਜ਼ਰੂਰ ਸੁਧਾਰ ਦੂਗੀ, ਕਿਉਂਕਿ ਇਹਦਾ ਦੋਸਤਾਨਾ ਨਹੀਂ ਹੈ ਕਿਸੇ ਅਫਸਰਾਂ ਨਾਲ। ਪਹਿਲਾਂ ਤਾਂ ਆਪਾਂ ਇਹ ਕਹਿੰਦੇ ਸੀ ਨਾ ਫਲਾਨੇ ਅਫਸਰ ਅਕਾਲੀਆਂ ਨਾਲ ਹੈ, ਫਲਾਨਾ ਅਫਸਰ ਕਾਂਗਰਸ ਨਾਲ ਹੈ, ਫਲਾਨਾ ਫਲਾਨੇ ਨਾਲ, ਪਰ ਗਵਰਨੈਂਸ ਦਾ ਮੂੰਹ ਸਿਰ ਬਣ ਹੀ ਨਹੀਂ ਰਿਹਾ 1.5 ਸਾਲ ਤੋਂ, ਕਿ ਗਵਰਨੈਂਸ ਦਾ ਮਤਲਬ ਕੀ ਹੁੰਦਾ, ਕਿਵੇਂ ਹੈ, ਕੀ ਨਹੀਂ, ਔਰ ਕਿੰਨੇ ਹੀ ਮਾਮਲਿਆਂ 'ਚ ਫਸਦੇ ਚਲੇ ਗਏ। ਅੱਜ ਤੱਕ ਇੱਕ ਤਿਹਾਈ ਤੋਂ ਵੱਧ ਪਟਵਾਰ ਖਾਨਿਆਂ 'ਚ ਕੰਮ ਨਹੀਂ ਹੋ ਰਿਹਾ, ਲੋਕ ਪਰੇਸ਼ਾਨ ਨੇ, ਉਹਨਾਂ ਪਟਵਾਰੀਆਂ ਨੇ ਉਹਨਾਂ ਦਾ ਕੰਮ ਛੱਡ ਦਿੱਤਾ ਹੋਇਆ, ਔਨ ਵਰਕ ਟੂ ਰੂਲ ਕੀਤਾ ਹੋਇਆ, ਨਾ ਤੁਸੀਂ ਨਵਿਆਂ ਨੂੰ ਦੇ ਸਕੇ, ਉਹ ਬਹੁਤ ਵੱਡੇ ਪੱਧਰ ਤੇ ਕੰਮ, ਲੋਕ ਪਰੇਸ਼ਾਨ ਨੇ, ਤੁਹਾਡੇ ਕਚਹਿਰੀ 'ਚ ਕੋਈ ਸੁਣਵਾਈ ਨਹੀਂ ਹੈ ਉਹਨਾਂ ਸਾਰੇ ਬੰਦਿਆਂ ਦੀ, ਨਾ ਤੁਸੀਂ ਇਹ ਕਰ ਸਕਦੇ ਹੋ ਕਿ ਉਹਨਾਂ ਪਟਵਾਰੀਆਂ ਨੂੰ ਆਰਡਰ ਕਰ ਦਿਓ ਕੋਈ 3 ਦਿਨ ਫਲਾਣੇ ਦਿਨ ਜਾਏਗਾ ਥਾਂ ਜਾਏਗਾ, ਫਲਾਣੇ ਦਿਨ 3 ਥਾਂ ਜਾਏਗਾ, ਤਾਂ ਕਿ ਜਿੱਥੇ ਨਹੀਂ ਹੈ ਉੱਥੇ ਜਾਣ ਲਈ ਅਫੀਸ਼ਲੀ ਉਹ ਮਜਬੂਰ ਹੋਣ, ਤੁਸੀਂ ਉਹ ਫੈਸਲਾ ਵੀ ਨਹੀਂ ਲੈ ਸਕੇ। ਫਿਰ ਤੁਹਾਡੀ ਵਿਜੀਲੈਂਸ ਨੇ ਜਿਹੜੇ ਤੁਹਾਡੇ ਚੀਫ ਮਤਲਬ ਤਹਿਸੀਲਦਾਰਾਂ ਦੇ ਖਿਲਾਫ 43-44 ਬੰਦਿਆਂ ਦੇ ਨਾਮ ਲੈ ਕੇ ਕਿਹਾ ਕਿ ਆ ਮੋਸਟ ਕਰਪਟ ਪਰਸਨ ਸਾਡੀ ਨਜ਼ਰ ਦੇ ਵਿੱਚ ਨੇ, ਉਹਨਾਂ ਦਾ ਕੀ ਬਣਿਆ? ਕੋਈ ਤੁਹਾਡੇ ਕੋਲ ਹਜੇ ਤੱਕ ਲੋਕਾਂ ਨੂੰ ਦੱਸਣ ਨੂੰ ਨਹੀਂ ਹੈ ਕਿ ਉਹ ਬੰਦਿਆਂ ਦਾ ਕੀ ਬਣਿਆ। 2 IAS ਦਾ ਮਾਮਲਾ ਆ ਗਿਆ ਸੀ ਵਿੱਚ, ਜਦੋਂ IAS ਨੇ ਥ੍ਰੈਟ ਕੀਤਾ ਤੇ ਮੁੜ ਕੇ ਉਧਰ ਵੀ ਸੂਈ ਥੋੜੀ ਜੀ ਨਰਮ ਪੈ ਗਈ, ਕਿਤੇ ਕਿਹਾ ਨਹੀਂ ਜਾ ਸਕਿਆ ਕਿ ਕੀ ਹੋਇਆ। ਫਿਰ ਜਿਹੜਾ ਮਾਮਲਾ ਗਵਰਨਰ ਨਾਲ ਆ ਜਾਂਦਾ ਉਹ ਲਗਾਤਾਰ ਫਸਿਆ ਆਪਣੀ, ਗਵਰਨਰ ਦੀ ਆਪਣੀਆਂ ਵੀ ਗਲਤੀਆਂ ਨੇ, ਪਰ ਇਹ ਮਾਮਲਿਆਂ ਦੇ ਵਿੱਚ ਜਿਹੜਾ ਇੱਕ ਐਡਮਿਨਿਸਟ੍ਰੇਸ਼ਨ ਨੇ ਰੋਲ ਨਿਭਾਉਣਾ ਹੁੰਦਾ, ਇੱਕ ਗਾਈਡ ਕਰਨਾ ਹੁੰਦਾ ਚੀਜ਼ਾਂ ਦੇ ਵਿੱਚ, ਉਹਨਾਂ ਗੱਲਾਂ ਦੇ ਵਿੱਚ ਸਰਕਾਰ ਦੀ ਜੇ ਫਜੀਅਤ ਹੁੰਦੀ ਹੈ ਤਾਂ ਇਹਦਾ ਮਤਲਬ ਐਡਵਾਈਸ ਦਾ ਕੁਐਸਚਨ ਹੈ। ਪੰਚਾਇਤਾਂ ਦਾ ਮਾਮਲਾ ਆਇਆ, ਇਹਦੇ 'ਚ ਗੁਮਰਾਹ ਐਡਵਾਈਸ ਕਿਹਨੇ ਨਹੀਂ ਦਿੱਤੀ? ਐਡਵੋਕੇਟ ਜਨਰਲ ਵੀ ਤੁਹਾਡਾ ਸੀ, ਸਾਰੇ ਅਫਸਰ ਵੀ ਤੁਹਾਡੇ ਸੀ, ਸਰਕਾਰ ਨੂੰ ਬੈਕਫੁੱਟ ਤੇ ਜਾਣਾ ਪਿਆ। ਔਰ ਚੇਅਰਪਰਸਨ ਦਾ ਮਾਮਲਾ ਸੀ, ਵੂਮੈਨ ਕਮਿਸ਼ਨ ਦੀ, ਸਰਕਾਰ ਨੂੰ ਬੈਕਫੁੱਟ ਤੇ ਜਾਣਾ ਪਿਆ। ਔਰ ਕਈ ਮਾਮਲੇ ਜਿਵੇਂ ਹੋਰ ਵੀ ਜਿਹੜੇ ਆ ਰਹੇ ਨੇ ਉਹਦੇ ਤੇ ਤੁਸੀਂ ਬਹੁਤ ਜ਼ਿਆਦਾ ਕੋਈ ਸੀਰੀਅਸਲੀ ਸਟੈਂਡ ਨਹੀਂ ਲੈ ਪਾ ਰਹੇ।
ਜਿਹੜੀਆਂ ਉਮੀਦਾਂ ਸੀ ਇਹ ਕਿ ਘੱਟੋ ਘੱਟ ਗਵਰਨੈਂਸ ਤੱਕ ਧੱਕੇ ਨਾਲ ਇਹ ਚੱਲੇਗਾ ਠੀਕ ਤਰੀਕੇ ਦੇ ਨਾਲ ਜਿੱਥੇ ਕੀਤੇ ਜਾਂਦੀ ਹੈ ਔਰ ਐਮਐਲਏ ਦਾ ਅਫਸਰਾਂ ਨਾਲ ਰੌਲਾ ਪੈ ਰਿਹਾ ਕਦੇ ਐਮਐਲਏ ਜਾ ਕੇ ਧੌਸ ਜਮਾਉਂਦੇ ਨੇ ਕਦੇ ਐਮਐਲਏ ਨੂੰ ਤੁਸੀਂ ਬਿਲਕੁਲ ਪਿੱਛੇ ਕਰ ਦਿੰਦੇ ਹੋ ਕਿ ਤੁਸੀਂ ਨਹੀਂ ਕਰ ਸਕਦੇ ਕੁਛ ਤੁਸੀਂ ਕਰਨੀ ਹੋ ਨਹੀਂ ਹੋਗਾ ਔਰ 1.5 ਸਾਲਾਂ ਦੇ ਅੰਦਰ ਅੰਦਰ ਮਨਿਸਟਰੀ ਕਿੰਨੇ ਵਾਰ ਬਦਲੀ ਦੋ ਤਿੰਨ ਮਨਿਸਟਰ ਡਰੌਪ ਕਰਨੇ ਪੈ ਗਏ ਤੇ ਬਾਕੀਆਂ ਦੇ ਪੋਰਟਫੋਲੀਓ ਵਾਰ ਵਾਰ ਬਦਲਨੇ ਪੈ ਗਏ ਇੰਨੇ ਕੁ ਚਿਰ ਚ ਇੰਨੀ ਕੁ ਕਾਰਗੁਜ਼ਾਰੀ ਚ ਕੀ ਹੋ ਗਿਆ ਲੋਕ ਜਾਣਨਾ ਤਾਂ ਚਾਹੁੰਦੇ ਨੇ ਕਿ ਆਫਟਰ ਦੇ ਪਿੱਛੇ ਰੀਜਨ ਕੀ ਨੇ ਐ ਕਿਉਂ ਬਦਲ ਰਿਹਾ ਉਹਨਾਂ ਕਰਤਾ ਤਾਸ਼ ਦੇ ਪੱਤੇ ਆਵਾਂ ਤੁਹਾਡੇ ਲੀਡਰ ਨੇ ਉਹ ਸੋਚ ਸਮਝ ਕੇ ਦਿਓ ਡਿਪਾਰਟਮੈਂਟ ਸੋਚ ਸਮਝ ਕੇ ਦਿਓ ਇੱਕ ਅੱਧੇ ਤੋਂ ਕੁਤਾਹੀ ਹੁੰਦੀ ਹੈ ਤਾਂ ਲੋਕਾਂ ਨੂੰ ਦੱਸੋ ਕਿ ਆਹ ਵਜ੍ਹਾ ਸੀ ਇਸ ਕਰਕੇ ਗੱਲ ਕੀਤੀ ਤਾਂ ਜਿਹੜਾ ਬੰਦਾ ਪਹਿਲਾਂ ਹੀ ਅਣਜਾਣ ਹੈ ਉਹ ਤੋਂ 4 ਮਹੀਨੇ ਬਾਅਦ ਉਹੀ ਡਿਪਾਰਟਮੈਂਟ ਸਮਝ ਆਏ ਚੱਕ ਕੇ ਉਹ ਵਾਪਸ ਲੈ ਲਏ ਫਿਰ ਦੂਜੇ ਚ ਠੋਕਤੇ ਤੁਸੀਂ ਜਾ ਕੇ ਤੇ ਗੈਰ ਤਜਰਬੇਕਾਰੀ ਵੀ ਤਾਂ ਸਮਝ ਆਉਂਦੀ ਹੈ ਕਿਸੇ ਨਾ ਕਿਸੇ ਦੇ ਜੀ ਇਹ ਜਿਹੜਾ ਓਵਰ ਇੱਕ ਵਰਤਾਰਾ ਚੱਲ ਰਿਹਾ ਸਰਕਾਰ ਦੇ ਚੱਲਣ ਜਿਹਦੇ ਨਾਲ ਸਰਕਾਰ ਦੀ ਭਰੋਸੇਯੋਗਤਾ ਬਣਦੀ ਹੁੰਦੀ ਹੈ ਕਿ ਆਪਾਂ ਨੂੰ ਉਸ ਗੱਲ ਨੂੰ ਕਰਨਾ ਚਾਹੀਦਾ ਉਹ ਭਰੋਸੇਯੋਗਤਾ ਨਹੀਂ ਬਣ ਰਹੀ ਆ ਸੈਸ਼ਨ ਦੇ ਵਿੱਚ ਵੀ ਤੁਹਾਡੀ ਵਜੀਅਤ ਹੋਈ ਹੈ ਪਹਿਲਾਂ ਤੁਸੀਂ ਕਹਿੰਦੇ ਗਵਰਨਰ ਗਲਤ ਕਹਿ ਰਿਹਾ ਸਾਡਾ ਤਾਟੀ ਨੂੰ ਕਰਨਾ ਹਾਲਾਂਕਿ ਠੀਕ ਸੀ ਉਹ ਸਰਕਾਰ ਦਾ ਸਟੈਂਡ ਉੱਥੇ ਠੀਕ ਸੀ ਭਾਵੇਂ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ ਐ ਲਗਾਤਾਰ ਬੈਠਕਾਂ ਨੂੰ ਪ੍ਰੋਰੋਗ ਕਰ ਦੇਣਾ ਚਾਹੀਦਾ ਸੀ ਪਰ ਟੈਕਨੀਕਲੀ ਉਹ ਗਲਤ ਨਹੀਂ ਸੀ ਤੇ ਉੱਥੇ ਵੀ ਤੁਸੀਂ ਸਰੈਂਡਰ ਕਰਕੇ ਆ ਗਏ ਹੋ ਤੇ ਸੈਸ਼ਨ ਇੱਕ ਦਿਨ ਚ ਨਿਪਟੇ ਕੇ ਕਹਿੰਦੇ ਆਪਾਂ ਬਾਅਦ ਦੇ ਵਿੱਚ ਕਰਾਂਗੇ ਫਿਰ ਇੱਕ ਹੋਰ ਬਹੁਤ ਵੱਡਾ ਪੋਲੀਟੀਕਲ ਡਿਸੀਜਨ ਸੀਗਾ ਉਹ ਆਮ ਆਦਮੀ ਪਾਰਟੀ ਦਾ ਡਿਸੀਜਨ ਹੈ ਸਰਕਾਰ ਤਾਂ ਨਹੀਂ ਘਟੋਗੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ 1.5 ਸਾਲ ਦੇ ਵਿੱਚ 7 ਦੇ 7 ਰਾਜ ਸਭਾ ਮੈਂਬਰ ਜੋ ਤੁਸੀਂ ਭੇਜੇ ਉਹਨਾਂ ਚੋਂ 5 ਤਾਂ ਘੱਟੋ ਘੱਟ ਲੋਕਾਂ ਨੂੰ ਹਜਮ ਨਹੀਂ ਆਏ ਉਹ ਕੀ ਸਟੈਂਡ ਲੈ ਰਹੇ ਨੇ ਪੰਜਾਬ ਦੀ ਰਾਜ ਸਭਾ ਦੇ ਵਿੱਚ ਪੰਜਾਬ ਦੇ ਬਾਕੀ ਮੁੱਦਿਆਂ ਦੇ ਬਾਰੇ ਪੰਜਾਬ ਦੇ ਬਾਰੇ ਇੱਕ ਸਟੇਟ ਨੂੰ ਰੀਪ੍ਰਜੈਂਟ ਕਰਦੇ ਬੰਦੇ ਨੇ ਔਰ ਉਹਨਾਂ ਦੀ ਚੋਣ ਕਿਵੇਂ ਕੀਤੀ ਚੋਣ ਕਿਉਂ ਇਸ ਲੈਵਲ ਦੀ ਕੀਤੀ ਇਹ ਪੰਜਾਬ ਦੇ ਲੋਕਾਂ ਨੂੰ ਜਾਣਨ ਦਾ ਪੂਰਾ ਹੱਕ ਹੈ ਹਰ ਹਾਲਤ ਦੇ ਵਿੱਚ 3 ਕਰੋੜ ਲੋਕਾਂ ਨੂੰ ਜਾਣਨ ਦਾ ਹੱਕ ਹੈ ਕਿਉਂਕਿ ਤੁਸੀਂ ਰਿਪ੍ਰਜੈਂਟੇਟਿਵ ਬਣਾਉਣੇ ਨੇ ਜਿਨ੍ਹਾਂ ਨੇ ਲੋਕਾਂ ਨੂੰ ਚੁਣਿਆ ਉਹਨਾਂ ਨੇ ਅੱਗੇ ਚੁਣੇ ਨੇ ਉਹ ਬੰਦੇ ਜਾ ਕੇ ਤੁਸੀਂ ਉਸ ਕਿਤੇ ਆਧਾਰ ਤੇ ਚੁਣੇ ਇਹ ਬਹੁਤ ਮਤਲਬ ਵੱਡਾ ਦਾਇਰਾ ਹੈ ਸਰਕਾਰ ਦਾ ਜੇ ਉਹਦਾ ਐਨਾਲਿਸਿਸ ਕਰਨਾ ਹੋਵੇ ਤਾਂ ਇਹ ਟੋਟਲ ਖਾਕੇ ਦੇ ਆਧਾਰ ਤੇ ਸਰਕਾਰ ਨੂੰ ਲੋਕਾਂ ਦੀ ਕਚਹਿਰੀ 'ਚ ਜਾਣਾ ਚਾਹੀਦਾ ਇਹ 5-6 ਚੀਜ਼ਾਂ ਨਹੀਂ ਤੁਸੀਂ ਜਾ ਸਕਦੇ ਕਦੇ ਵੀ ਆਹ ਕਰਤਾ ਦੇਖੋ ਜੀ ਅਸੀਂ ਇੰਨੇ ਬੰਦੇ ਫੜ ਲਏ ਅਸੀਂ ਆਹ ਕਰਤਾ ਇੰਨੀਆਂ ਨੌਕਰੀਆਂ ਦੇ ਦਿੱਤੀਆਂ ਇੰਨੇ ਨਾਲ ਕੰਮ ਨਹੀਂ ਚੱਲਣਾ ਫਿਰ ਜਿਹੜੀ ਕੁੜੀ ਬਲਵਿੰਦਰ ਕੌਰ ਦੀ ਡੈਥ ਹੋਈ ਹੈ ਜੇ ਜਸਟਿਸ ਡਿਮਾਂਡ ਕਰਦਾ ਕਿ ਜਿਹੜਾ ਨੋਟ ਹੁੰਦਾ ਉਹ ਡੈਥ ਡੈਕਲਰੇਸ਼ਨ ਹੁੰਦਾ ਤੁਸੀਂ ਇੱਕ ਮੰਤਰੀ ਹੈ ਕਿਉਂਕਿ ਉਹਦਾ ਨਾਂ ਪਾਉਣ ਲਈ ਤਿਆਰ ਨਹੀਂ ਹੋ FIR ਦੇ ਵਿੱਚ ਦੂਜੀ ਬੀਬੀ ਅੱਜ ਬਦਹੋਸ਼ ਪਈ ਹੈ ਵਿਚਾਰੀ ਉਸ ਪੱਧਰ ਦੇ ਉੱਤੇ ਲਗਾਤਾਰ ਜਦੋਂ ਬੰਦਾ ਬੈਠਦਾ ਇੰਨਾ ਸਮਾਂ ਉਸ ਸਾਰੇ ਮਾਮਲੇ ਦੇ ਵਿੱਚ ਇਹਨਾਂ ਗੱਲਾਂ ਨੂੰ ਕੀ ਤੁਸੀਂ ਸਿਸਟਮ ਤਰੀਕੇ ਨਾਲ ਡੀਲ ਕਰ ਰਹੇ ਹੋ ਜੇ ਤੁਹਾਡੇ ਮੰਤਰੀ ਮੀਟਿੰਗ ਤੱਕ ਕਰਨ ਲਈ ਤਿਆਰ ਨਹੀਂ ਹੈ ਤਾਂ ਲੋਕਾਂ ਪ੍ਰਤੀ ਸੰਵੇਦਨਸ਼ੀਲਤਾ ਜਿਹੜੀ ਹੈ ਉਹਨੂੰ ਵੀ ਚੈੱਕ ਕਰਨਾ ਚਾਹੀਦਾ ਔਰ ਜੇ ਰਿਵਿਊ ਕਰ ਰਹੇ ਹੋ 1.5 ਸਾਲ ਚ ਤਾਂ ਸਾਰੀਆਂ ਉਹਨਾਂ ਚੀਜ਼ਾਂ ਦਾ ਰਿਵਿਊ ਕਰੋ ਜਿਹੜੀਆਂ ਚੀਜ਼ਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਤੁਹਾਡੇ ਤੋਂ ਹੋਰ ਸਵਾਲਾਂ ਦਾ ਜਵਾਬ ਮੰਗਣੇ ਤੁਸੀਂ ਕਾਫੀ ਸਵਾਲ ਉਠਾਏ ਔਰ ਸਭ ਤੋਂ ਜਿਹੜਾ ਤੁਸੀਂ ਲਾਸਟ ਵਿੱਚ ਜਿਹੜੀ ਗੱਲ ਕੀਤੀ ਹੈ ਕਿ 7 ਲੋਕ ਰਾਜ ਸਭਾ ਦੇ ਮੈਂਬਰ ਕਿੰਨਾ ਚੰਗਾ ਹੁੰਦਾ ਜੇ ਪੰਜਾਬ ਦੇ ਲੋਕਾਂ ਕੋਲੋਂ ਜਾਂ ਪੰਜਾਬ ਦੇ ਵਿੱਚੋਂ ਐਪਲੀਕੇਸ਼ਨਸ ਕਾਲ ਕੀਤੀਆਂ ਜਾਂਦੀਆਂ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਜਾਂ ਕਮਿਊਨਿਟੀ ਦੇ ਲੋਕ ਬੈਠੇ ਨੇ ਜੇਕਰ ਉਹ ਅਪਲਾਈ ਕਰਦੇ ਤੇ ਉਹਨਾਂ ਦੇ ਆਧਾਰ ਤੇ ਤੁਸੀਂ ਆਪਣੇ 92 MLAs ਨੂੰ ਵੋਟ ਕਰਨ ਲਈ ਕਹਿੰਦੇ ਕਿੰਨਾ ਖੂਬਸੂਰਤ ਨਜ਼ਾਰਾ ਹੁੰਦਾ ਕਹਿੰਦੇ ਵੇਖਣ ਵਾਲੀ ਗੱਲ ਹੁੰਦੀ ਖੈਰ ਇੰਜ ਕਿੱਥੇ ਹੁੰਦਾ ਜੀ ਚੁਣੀਆਂ ਸਰਕਾਰਾਂ 'ਚ ਤੁਸੀਂ ਕੱਲ ਸਰਾਰੀ ਦੀ ਕੀਤੀ ਆ ਤੁਸੀਂ ਕੱਲ ਪਹਿਲੇ ਸਿਹਤ ਮੰਤਰੀ ਦੀ ਕੀਤੀ ਆ ਉਹ ਸਾਰੇ ਮਾਮਲੇ ਬਿਲਕੁਲ ਠੀਕ ਹੈ ਕਿ ਉਹਨਾਂ ਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਣਾ ਚਾਹੀਦਾ ਸੀ ਜੇ ਸਰਾਰੀ ਸਾਹਿਬ ਨੂੰ ਹਟਾਇਆ ਸੀ ਤਾਂ ਉਹ ਕੰਪਲੇਂਟ ਉਹ ਆਡੀਓ ਜਿਹਦੇ ਵਿੱਚ ਰਿਸ਼ਵਤ ਦੀ ਗੱਲ ਲੈਣ ਦੇਣ ਦੀ ਗੱਲ ਹੋ ਰਹੀ ਆ ਉਹਦੀ ਜਾਂਚ ਹੋਣੀ ਚਾਹੀਦੀ ਸੀਗੀ ਉਹ ਮਾਮਲੇ ਕਿਉਂ ਨਹੀਂ ਹੋਏ ਉਹ ਬਿਲਕੁਲ ਠੀਕ ਤੁਹਾਡੀਆਂ ਗੱਲਾਂ ਸਰ ਜਗਤਾਰ ਸਿੰਘ ਜੀ ਸਭ ਤੋਂ ਅਹਿਮ ਮਾਮਲਾ ਜੇ ਮੰਨ ਲਓ ਮੈਂ ਇੱਕ ਨਾਗਰਿਕ ਵਜੋਂ ਸੋਚਦਾ ਮੈਂ ਸੋਚਾਂ ਤਾਂ ਮੈਨੂੰ ਨਿੱਜੀ ਤੌਰ ਤੇ ਇੰਝ ਲੱਗਦਾ ਸੀਗਾ ਕਿ ਕਿਸੇ ਵੀ ਸੁਸਾਇਟੀ ਦੇ ਵਿੱਚ ਸਰਕਾਰ ਦੇ ਜਿੰਮੇ ਹੁੰਦਾ ਪਹਿਲਾਂ ਆਪਣੇ ਨਾਗਰਿਕ ਨੂੰ ਸੁਰੱਖਿਆ ਪ੍ਰਦਾਨ ਕਰਨੀ ਫਿਰ ਉਸ ਤੋਂ ਬਾਅਦ ਜਿਹੜੀਆਂ ਉਹਦੇ ਟੈਕਸ ਨਾਲ ਦਿੱਤੀਆਂ ਜਾਂਦੀਆਂ ਸਰਵਿਸਿਸ ਉਹ ਟ੍ਰਾਂਸਪੇਰੈਂਟ ਹੋਣ ਤੇ ਅੱਗੇ ਜਾ ਕੇ ਫਿਰ ਬਾਕੀ ਸਾਰੀਆਂ ਚੀਜ਼ਾਂ ਆਉਂਦੀਆਂ ਇਸ ਤੋਂ ਬਾਅਦ ਦੀਆਂ ਚੀਜ਼ਾਂ ਨੇ ਪਹਿਲੀਆਂ 2 ਚੀਜ਼ਾਂ ਇਹ ਨੇ ਸੁਰੱਖਿਆ ਮੁਹੱਈਆ ਕਰਾਉਣ ਦੇ ਨਜ਼ਰੀਏ ਤੋਂ ਕ੍ਰਾਈਮ ਦੇ ਨਜ਼ਰੀਏ ਤੋਂ ਅਸੀਂ ਹੁਣ ਥੋੜੇ ਜੇ ਅੰਡਰ ਥ੍ਰੈਟ ਆ ਅੱਗੇ ਨਾਲੋਂ ਵੀ ਵੱਧ ਗਿਆ ਇਹ ਥ੍ਰੈਟ ਕਿਸੇ ਵੀ ਪੱਧਰ ਦਾ ਹੈ ਪਰ ਥ੍ਰੈਟ ਵਧਿਆ ਹੋਇਆ ਔਰ ਵੱਡੀ ਗੱਲ ਇਹ ਹੈ ਕਿ ਇਹਦੇ ਵਿੱਚ ਜਵਾਬਦੇਹੀ ਦਾ ਕਲਚਰ ਨਹੀਂ ਬਣ ਪਾਇਆ ਦੂਜੇ ਬੰਨੇ ਜਿਹੜਾ ਮੋਟੇ ਤੌਰ ਤੇ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਮੈਕਸੀਮਮ ਸਰਵਿਸਿਸ ਨੂੰ ਆਨਲਾਈਨ ਕਰ ਦਿਓ
और ਉਹਦੇ ਵਿੱਚ ਸਮਾਬੱਧ ਕਰ ਦਿਓ ਕਿ ਪਹਿਲੀ ਚੇਅਰ ਜਿਹੜੀ ਇਹਨੂੰ ਡੀਲ ਕਰੂਗੀ ਕਿਸੇ ਵੀ ਸਰਵਿਸ ਨੂੰ, ਭਾਵੇਂ ਉਹ ਤੁਹਾਡੇ ਬਰਥ ਸਰਟੀਫਿਕੇਟ ਦਾ ਹੈ, ਭਾਵੇਂ ਉਹ ਤੁਹਾਡੇ ਮੈਰਿਜ ਸਰਟੀਫਿਕੇਟ ਦਾ ਹੈ, ਭਾਵੇਂ ਤੁਹਾਡੀ ਰਜਿਸਟਰੀ ਦਾ ਹੈ, ਜਿਹੜੀ ਵੀ ਪਹਿਲੀ ਚੇਅਰ ਉਹਨੂੰ ਡੀਲ ਕਰੇ ਉਹਦੇ ਲਈ 5-7 ਦਿਨ ਦਾ ਇੱਕ ਟਾਈਮ ਰੱਖਿਆ ਜਾਵੇ। ਸੋ ਜੇਕਰ ਮੈਕਸੀਮਮ ਸਰਵਿਸਿਸ ਦੇ ਵਿੱਚ ਤੁਸੀਂ ਉਹਦਾ ਫੈਸਲਾ ਹੋਣ ਤੱਕ ਦਾ ਸਮਾਬੱਧ ਕਰ ਦਿਓ, ਔਰ ਜਿੰਨੇ ਆਬਜੈਕਸ਼ਨ ਆ ਉਹ ਵੀ ਆਨਲਾਈਨ ਜਿਸਨੇ ਅਪਲਾਈ ਕੀਤਾ ਉਹ ਤੱਕ ਆਉਂਦੇ ਰਹਿਣ, ਤਾਂ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਇਹ ਹੋ ਸਕਦਾ। ਪਰ ਜਿਹੜਾ ਸਵਾਲ ਮੈਂ ਤੁਹਾਨੂੰ ਕਰਨਾ ਚਾਹੁੰਦਾ ਉਹ ਇਹ ਕਿ ਇਸ ਤੋਂ 1.5 ਸਾਲ ਤੋਂ ਅੱਗੇ 3.5 ਸਾਲ ਨੇ, 3.5 ਸਾਲਾਂ ਚੋਂ ਇਲੈਕਸ਼ਨ ਦੇ ਕੋਈ 6 ਮਹੀਨੇ ਕੱਢ ਲਈਏ, 3 ਮਗਰਲੇ, 3 ਲਗਭਗ 2.5-3 ਮਹੀਨੇ ਲੋਕ ਸਭਾ ਦੇ, ਲਗਭਗ 3 ਸਾਲ ਬਚੇ। 3 ਸਾਲਾਂ ਦੇ ਵਿੱਚ ਤੁਹਾਨੂੰ ਕੀ ਲੱਗ ਰਿਹਾ ਕਿ ਹੁਣ ਸਰਕਾਰ ਨੂੰ ਕਿਹੜੇ ਮੁੱਦੇ ਤਰਜੀਹੀ ਤੌਰ ਤੇ ਦੇਖਣੇ ਚਾਹੀਦੇ ਆ? ਕੀ ਬੇਅਦਬੀ ਦਾ ਇਨਸਾਫ਼ ਇਹ ਦੇ ਪਾਉਣਗੇ? ਕੀ ਇਹ ਨਸ਼ਾ ਪੂਰੀ ਤਰ੍ਹਾਂ ਬੰਦ ਕਰ ਪਾਉਣਗੇ ਜਦੋਂ ਕਿ ਇਹ ਇੰਟਰਨੈਸ਼ਨਲ ਵਰਤਾਰਿਆਂ 'ਚ ਵੀ ਸ਼ਾਮਿਲ ਹੋ ਗਿਆ? ਮੈਂ ਸਮਝਣਾ ਚਾਹੁੰਦਾ ਤੁਹਾਡੇ ਕੋਲ ਕਰਪਸ਼ਨ ਕਰਪਸ਼ਨ ਵਾਲੀਆਂ ਗੱਲਾਂ ਤਾਂ ਹੁਣ ਕਾਫੀ ਅੱਗੇ ਲੰਘੀਆਂ ਹੋਈਆਂ, ਉਹਨਾਂ ਤੇ ਕੀ ਗੱਲ ਕਰਨੀ? ਇਹ ਸਰਕਾਰ ਇੱਕ ਲੈਵਲ ਤੇ ਬੜੀ ਅਜੀਬ ਮੈਨੂੰ ਲੱਗ ਰਹੀ ਹੈ। ਇਹਨਾਂ ਦਾ DGP ਹੁਣ ਤੱਕ ਅਫੀਸ਼ੀਏਟਿੰਗ ਹੈ, ਜਦੋਂ ਆਪਾਂ ਲਾ ਐਂਡ ਆਰਡਰ ਦੀ ਗੱਲ ਕਰਦੇ ਹਾਂ ਨਾ, ਉਦੋਂ ਇਹ ਮੈਟਰ ਕਰਦੀ ਹੁੰਦੀ ਸੀ, ਇੱਕ ਜੂਨੀਅਰ ਅਫਸਰ ਨੂੰ ਕੰਪੈਰੇਟਿਵਲੀ ਲਿਆ ਉੱਪਰ ਲਿਆਂਦਾ ਸੀਗਾ, ਅਤੇ ਮੇਰੇ ਖਿਆਲ ਦੇ ਵਿੱਚ ਹਾਲੇ ਤੱਕ ਅਫੀਸ਼ੀਏਟਿੰਗ ਹੈ, ਜੇ ਮੈਂ ਗਲਤ ਨਹੀਂ ਤਾਂ ਮੈਨੂੰ ਕਰੈਕਟ ਕਰ ਛੱਡਿਓ। ਨਹੀਂ ਅਫੀਸ਼ੀਏਟਿੰਗ ਹੈ ਜੀ, ਅਜੇ ਵੀ ਅਫੀਸ਼ੀਏਟਿੰਗ ਹੈ, ਕਿਉਂਕਿ ਇਹ ਮਾਮਲਾ ਵਿਧਾਨ ਸਭਾ ਦੇ ਵਿੱਚ ਫਸਿਆ ਹੋਇਆ। ਸਰਕਾਰ ਨੇ ਪਿਛਲੇ ਸੈਸ਼ਨ 'ਚ, ਇਹ ਤੋਂ ਪਹਿਲੇ ਸੈਸ਼ਨ 'ਚ ਜਿਹੜਾ ਬਿੱਲ ਇੱਕ ਲਿਆਂਦਾ ਸੀ ਕਿ ਸਟੇਟ ਇਹਨਾਂ 'ਤੇ ਫੈਸਲੇ ਲੈ ਸਕੇ, ਉਹ ਅਜੇ ਵੀ ਫਸਿਆ ਹੋਇਆ ਜੀ। ਹਾਂ, ਜਦੋਂ ਅਸੀਂ ਗਵਰਨੈਂਸ ਦੀ ਗੱਲ ਕਰਦੇ ਹਾਂ, ਟਰਾਂਸਪੇਰੈਂਸੀ ਦੀ ਗੱਲ ਕਰਦੇ ਹਾਂ, ਤੇ ਇਹ ਅਸੀਂ ਓਵਰਲੁੱਕ ਕਰ ਰਹੇ ਹਾਂ ਉਹਦੇ ਵਿੱਚ। ਲੇਕਿਨ ਜਿਹੜੀ ਗਰਾਊਂਡ ਸਿਚੁਏਸ਼ਨ ਹੈ ਕਿ ਰੋਜ਼ ਖਬਰਾਂ ਸਵੇਰੇ ਆ ਜਾਂਦੀ ਹੈ ਕਿ ਅੱਜ ਫਲਾਣੀ ਥਾਂ 'ਤੇ ਮਰਡਰ ਹੋ ਗਿਆ, ਫਲਾਣ ਲੁੱਟ ਖੋ ਹੋ ਗਈ, 2-3 ਮਰਡਰ ਰੋਜ਼ ਦੇ ਲੁੱਟਾਂ ਖੋਹਾਂ, ਜਿਹੜੀ ਇਹ ਸਿਚੁਏਸ਼ਨ ਹੈਗੀ ਹੈ, ਇਹਦੇ 'ਚ ਜਿਹੜਾ ਇੱਕ ਫੀਅਰ ਸਾਈਕੋਸਿਸ ਕ੍ਰੀਏਟ ਹੁੰਦਾ ਹੈ ਨਾ, ਉਹ ਅਲਟੀਮੇਟਲੀ ਸਟੇਟ ਵਾਸਤੇ ਡੈਮੇਜਿੰਗ ਹੁੰਦਾ ਹੈ। ਸੋ ਲੈਂਡ ਆਰਡਰ ਨੂੰ ਕੰਟਰੋਲ ਕਰਨ ਦੀ ਬਹੁਤ ਲੋੜ ਹੈ। ਇਹ ਠੀਕ ਹੈ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਤੁਹਾਡੇ ਸਮਗਲਿੰਗ ਦੀ, ਮੈਂ ਜਨਰਲ ਲੈਂਡ ਆਰਡਰ ਦੀ ਗੱਲ ਕਰ ਰਿਹਾ, ਉਹ ਇੱਕ ਵੱਖਰਾ ਇਸ਼ੂ ਹੈਗਾ। ਸੋ ਉਹ ਹਾਲਤ ਦਿਨ ਬ ਦਿਨ ਮੈਨੂੰ ਇੱਥੇ ਵਿਗੜਦੀ ਨਜ਼ਰ ਆਉਂਦੀ ਹੈ, ਉਹਨੂੰ ਕੰਟਰੋਲ ਕਰਨ ਦੀ ਇਸ ਵੇਲੇ ਬਹੁਤ ਲੋੜ ਹੈਗੀ, ਉੱਥੇ ਫੇਲਰ ਨਜ਼ਰ ਆਉਂਦੀ ਇਹਨਾਂ ਦੀ। ਬਾਕੀ ਵੀ ਸਿਚੁਏਸ਼ਨ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਅਗਲੇ 3.5 ਸਾਲ ਦੇ ਵਿੱਚ, ਜੇ ਅਸੀਂ ਮੈਨੂੰ ਲੱਗਦਾ ਕਿ ਜ਼ਿਆਦਾ ਐਕਸਪੈਕਟ ਕਰ ਰਹੇ ਸੀ ਪਹਿਲੇ ਸਾਲ ਦੇ ਵਿੱਚ, ਖਾਸ ਕਰਕੇ ਜਦੋਂ ਨਵਾਂ ਸੈਟਅਪ ਹੋਵੇ। ਮੈਂ ਪਹਿਲਾਂ ਵੀ ਕਿਹਾ ਕਿ 6 ਮਹੀਨੇ ਤਾਂ ਸਮਝਣ ਨੂੰ ਲੱਗਦੇ ਆ, ਅਤੇ ਜਿਸ ਢੰਗ ਨਾਲ ਹੁਣ ਤੱਕ ਇਹਨਾਂ ਨੇ ਬਾਕੀ ਕੁਛ ਪਾਜ਼ਿਟਿਵ ਇਹਨਾਂ ਦੇ ਪਹਿਲੂ ਨਜ਼ਰ ਆਏ ਹੈ, ਜੇ ਉਹਨਾਂ ਨੂੰ ਉਹੀ ਅੱਗੇ ਵਧਾਉਂਦੇ ਹੈ ਅਤੇ 50% ਜੇ ਅਚੀਵਮੈਂਟ ਇਹਨਾਂ ਦੀ ਹੋ ਜਾਏ, ਮੈਂ 50% ਨੂੰ ਬਹੁਤ ਮੰਨਦਾ ਹੁੰਦਾ। ਕਦੇ ਵੀ ਕਿਸੇ ਪਾਰਟੀ ਨੇ ਸੱਤਾ 'ਚ ਆਉਣ ਤੋਂ ਬਾਅਦ ਆਪਣੇ ਨਾਤਕਰੇ ਸਾਰੇ ਵਾਅਦੇ ਪੂਰੇ ਕੀਤੇ ਹੈ, ਰਾਦਰ ਲੋਕ ਬਦਲਦੇ, ਇਸੇ ਕਰਕੇ ਹੈ ਕਿ 5ਵੇਂ ਸਾਲ ਦੇ ਵਿੱਚ ਅੱਤ ਚੱਕੀ ਹੁੰਦੀ ਹੈ ਸਰਕਾਰ, ਜਿਹੜੇ ਰੂਲਿੰਗ ਪਾਰਟੀ ਦੇ ਲੋਕ ਹੁੰਦੇ ਉਹਨਾਂ ਨੇ, ਵੀ ਜੋ ਬਣਦਾ ਬਣਾ ਲਓ, ਜਿਹੜੀ ਲੁੱਟਮਾਰ ਕਰਨੀ ਹੈ ਕਰ ਲਓ, ਫਿਰ ਲੋਕਾਂ ਨੇ ਤਾਂ ਬਦਲ ਹੀ ਦੇਣਾ। ਅੱਗੇ ਤਾਂ ਅਸੀਂ ਇੱਕ ਸਰਕਾਰੀ ਪਾਰਟੀ ਨੇ ਹੀ ਲਗਾਤਾਰ 10 ਸਾਲ ਰਾਜ ਕੀਤਾ, ਔਰ ਐਸਾ ਰਾਜ ਕੀਤਾ ਕਿ ਮੁੜ ਕੇ ਉਹ ਨਿਕਲਦੇ ਹੀ ਚਲੀ ਗਈ ਅਪੋਜੀਸ਼ਨ ਦੇ ਵਿੱਚ ਆਉਣ ਤੋਂ ਬਾਅਦ ਵੀ। ਸੋ ਲੋਕਾਂ ਦਾ ਜਿਹੜਾ ਐਟੀਟਿਊਡ ਹੁੰਦਾ ਉਹ ਪੂਰੀ ਇਹਨਾਂ ਦੀ ਨਿਗਾਹ ਰੱਖਦੇ ਆ, ਜਵਾਬਦੇਹ ਹੋਣਾ ਪੈਂਦਾ। ਭਗਵੰਤ ਮਾਨ ਜੀ ਨੇ ਖੁਦ ਹੀ ਕਿਹਾ ਸੀ ਪਿਛਲੇ 2-4 ਦਿਨ ਪਹਿਲਾਂ, ਜੇ ਅਸੀਂ ਕੰਮ ਨਹੀਂ ਕਰਾਂਗੇ ਤੇ ਸਾਨੂੰ ਲੋਕ ਅਗਲੀ ਅਸੈਂਬਲੀ ਇਲੈਕਸ਼ਨ 'ਚ ਬਦਲ ਦੇਣਗੇ। ਉਹ ਬਿਲਕੁਲ ਠੀਕ ਕਹਿ ਰਹੇ ਸੀਗੇ, ਲੋਕ ਬਦਲ ਦੇਣਗੇ। ਤੇ ਇਹਨਾਂ ਦਾ ਪ੍ਰੋਸਪੈਕਟ ਇਹ ਹੈ, ਮੈਨੂੰ ਲੱਗਦਾ ਕਿ ਅਵੇਅਰ ਹੈਗੇ ਹੈ ਕਿ ਲੋਕ ਸਾਨੂੰ ਬਦਲ ਦੇਣਗੇ। ਲੇਕਿਨ ਹੁਣ ਇਸ਼ੂਸ ਕਈ ਵਾਰੀ ਬਹੁਤ ਵੱਡੇ ਆ ਜਾਂਦੇ, ਮਤਲਬ SYL ਦਾ ਇਸ਼ੂ ਆ ਗਿਆ, ਇਹ ਇਹਨਾਂ ਦੇ ਕਿਸੇ ਪਲਾਨ ਦੇ ਵਿੱਚ ਨਹੀਂ ਸੀ। ਇਹ ਪੰਜਾਬ ਹੈ, ਪੰਜਾਬ ਦੀ ਸਿਆਸਤ ਸਿਰਫ ਫ੍ਰੀ ਬਿਜਲੀ, ਆਟਾ, ਦਾਲ ਇਹ ਤੇ ਨਹੀਂ ਟਿਕਦੀ ਹੁੰਦੀ। ਪੰਜਾਬ ਇੱਕ ਇੱਥੇ ਰਿਲੀਜੀਓ ਪੋਲੀਟੀਕਲ ਨੈਰੇਟਿਵ ਓਪਰੇਟ ਕਰਦਾ ਹੈ, ਪਤਾ ਨਹੀਂ ਕਿਸ ਵੇਲੇ ਕਿਸ ਪਾਸੇ ਕਿਹੜੀ ਫੋਰਸ ਨੇ ਆ ਕੇ ਇੱਥੇ ਇੰਟਰਵੀਨ ਕਰ ਜਾਣਾ। ਜਿਹੜੀ ਉਹ ਸਿਚੁਏਸ਼ਨ ਹੈ ਕਿ ਉਸ ਸਿਚੁਏਸ਼ਨ ਨੂੰ ਡੀਲ ਕਰਨ ਵਾਸਤੇ ਇਹ ਸਰਕਾਰ ਤਿਆਰ ਹੈ। ਅੱਜ ਵੀ ਹੁਣੇ ਥੋੜ੍ਹੀ ਦੇਰ ਪਹਿਲਾਂ ਖ਼ਬਰ ਆਈ
कि बबर खालसा ने चार एक्टिविस्ट फड़ ले। मैनू समझ नहीं आती कि तीजे दिन खबर आ जाती है कि अज फलाने जथेबंदी ने खाड़कू फड़ ले, अज फलाने ने फड़ ले, कि पंजाब दे विच ये जिहड़ी मिलीटेंसी खाड़कूवाद है ये इन्नी जड़ फड़ चुके है कि रोज इन्ने बंदे फड़े जा रहे है। जे वाकई ये संबंधित लोग हैगे है उन्हां जैसे बंदियां नाल फिर यह सिचुएशन बहुत सीरीयस है, ये सरकार नूं खुल के इहदा जवाब देना चाहिए। सो पंजाब की सिचुएशन तुसीं बाकी थां ते कंपेयर नहीं कर सकते। अरविंद केजरीवाल जी नूं यह समझाउणी चाहिए, मैं अरविंद केजरीवाल तां कह रहा क्योंकि यह स्टेट उत्थों कंट्रोल हो रही है। जिहड़ी पंजाब का नरेटिव है वह दिल्ली के नरेटिव तो या बाकी हिंदुस्तान दी बाकी स्टेट्स तो बिल्कुल डिफरेंट है। इत्थे ओवरनाइट नरेटिव चेंज हुंदा है जी। तो वह समझण की लोड़ हैगी है, जे उत्थे काशियस होणगे तो उहदे वास्ते पहला तुहानूं यह बरगाड़ी वर्गे मसले ये इन्हां नूं टैकल करना पएगा, नहीं तो तुसीं जो मर्जी कर लो, जो मर्जी फ्री दे दिओ, 5 साल बाद लोग अपना फतवा दे देणगे जी। सरदार हमीर सिंह जी, हुण जेकर सरकार इत्थों अगे तुहानूं लगदा कि चले तो चलो एस वाई एल का मुद्दा तो हैगा ही है, उन्हों असी एक वक्रे सैगमेंट दे विच जिक्र करांगे, लेकिन इत्थों अगे देखण लई हुण की है? हुण तक दा दाइया, हुण तक दा दी दूरी जिहड़ी तय होई है, उहदे विच जो भी एड्रैस होया उहनूं तुसीं बकायदगी नाल अखर अखर दस्या है, लेकिन जेकर इस सरकार ने जिहड़े मूल मुद्दे ने दो तीन जे उहनां नूं एड्रैस करना है। हुण अज ही एक रिपोर्ट सी कि ह्यूमन राइट्स जिहड़ा नैशनल ह्यूमन राइट्स कमीशन है उन्हें कहा कि जे सचमुच तुहाडियां जेलां दे विच 42% लोग नशा कर रहे ने तां फिर सिचुएशन बड़ी माड़ी है, तुसीं की कर रहे हो जी? फिर जे 42% नशेड़ी जेलां च है तां उहनां नूं नशा कौन पहुंचा रहा, यह साडा सवाल आ। फिर यह भी सवाल है कि जेकर नशेड़ी इन्ने जेलां दे विच आ तां उह तां फिर बहुत सारा एक तरह नाल गैंगस्टर्स नूं जां मिलीटेंट्स नूं जां बाकियां नूं बहुत बेहतर एक ह्यूमन रिसोर्स के रूप में मिल रहे हैं, क्योंकि उन्होंने लोड़ा बड़िया छोटिया ने, यदा मतलब क्राइम नैक्सस वो तो बड़े वध फुल जेलों चो रहे हैं। सो ये दो तीन चीजा जिहड़ियां जिन्हां ते गवर्नमेंट ने ध्यान देना सी, तुहाडे नजरिए तो हुण गवर्नमेंट लई तुरंत करन वाले जिहड़े काम ने की बरगाड़ी दे उत्ते ये कुछ कर पाउणगे, की नशियां दे उत्ते कुछ कर पाउणगे, जां इसे ही अप्रोच नाल, जां जे अप्रोच बदलनी होवे तां की होवे? मैं लगता सरकार नूं पहला काम तो यही करना पएगा, पहला यह दसना पएगा लोगों को कि ज्यूटी ऑफ कमांड की होंगी है, किहदी चलती है सरकार दे विच। जे इहदे कन्फ्यूजन रहूगा कि अजे दिल्ली के इतने बंदे जो लाए हुए ने मिनिस्टरां दे मगर, तो चीफ मिनिस्टर के घर के आले दुआले जो नजरी हैं जो सुपरवाइजर लाए हुए हैं, पहले सुपरवाइजर बिडरा कर पंजाबियों की तरह पंजाब में यह हो साडे लीडर ने जो फैसला कर रहे हैं कि तो होर चूड़े नहीं चढ़ रहे। ये बहुत ग्रेट एक मैसेज होंगे, जे मैसेज ठीक चला जाए तो बहुत चीजा। फिर दूसरा सवाल यह कि वह जो पंजाब की टीम है वह बैठे सिर जोड़ के ये ना कि जो एक नैरेटिव सर सू पता सब कुछ है, विरोधियों को खुले लाओ इधर जो छड़ा मारन की एक गल है ना, वो छड़ा मारन की बजाय गंभीरता बैठ के एक आपस के पहला कर स्टेक होल्डर सारे पहला उन्होंने निशानदेही करना, पर करना की है समुचे पंजाब की सहयोग मंगया जाए कि आ मुद्दे ने आ साडा रोड मैप है इहदे ते आओ आपां तुसीं वी सहयोग करो ते गवर्नमेंट पूरी तरह तुहानूं तैयार है आपां इहनूं इस लैवल ते करीए। तीजा सवाल कोई भी मामले पैसे दी उहदे च लोड़ भी हुंदी है ते सारियां चीजां ते रेवन्यू तों बिना चीजां नहीं चलदियां हुंदियां सरकारां दे काम काज उहदे जिहड़े तुसीं फसे बैठे ते तीजे दिन सुप्रीम कोर्ट नूं भज लैंदे हो हर गल ते सुप्रीम कोर्ट। 30 तरीक नूं भी जाणा है सुप्रीम कोर्ट, आही जिहड़े बिल फसे पए ने कहिंदे इहनां दे मामले दे विच कहा सी चीफ मिनिस्टर ने असैंबली दे विच, अजे 30 तरीक तां आ गई है हुण परसों नूं ही है, हजे एदों पहलां वाला साडा सुप्रीम कोर्ट पेंडिंग पिया जिहड़ा उह इशू रूरल डिवेलपमेंट फंड वाला उह जाके लटक गया। और उहदे लई दूजिआं तों सिख लो, किसान अंदोलन तों सिख लो कि मामले अदालतां दे नहीं है, सरकारां एक दूजे दे खिलाफ अदालतां च नहीं तुरियां फिरदियां हुंदियां छेती कीते आ, सरकारां पोलिटिकल मैच्योरिटी दिखाउंदियां ने एज ए चीफ मिनिस्टर सारिया धिर लैके क्यों प्राइम मिनिस्टर तक अपील नहीं करते, क्यों जाके होम मिनिस्टर नहीं मिलते, क्यों कितने विजिबिलिटी दिखाई नहीं दे रही कि इन्होंने मुद्दों से फिर दिल्ली च बैठ के प्रेस कॉन्फ्रेंस नहीं करते कि आ साडे मामले ने गवर्नमेंट ऑफ इंडिया ये सोल्यूशन क्यों नहीं दिख दे रहे। वो पोलीटिकल नैरेटिव तो सिरजो, कोई पोलीटिकल गल तो करो ना लोगों के नाल जी जोड़ के, गवर्नमेंट ऑफ पॉलिटिक्स चो आउंदियां ने वोटां पै के आउंदियां ने, वो कल्लियां कोर्टां नाल नहीं लड़न लई होंदियां, तो वो होर तरीके दे विचों आउंदियां ने चीजां।
ਤੇ ਦੂਜੀ ਗੱਲ ਜਿਹੋ ਜਿਹੇ ਮਹਾਨ ਤੇ ਪੰਜਾਬ ਡੈਟ ਟ੍ਰੈਪ ਚ ਫਸਣ ਜਾ ਰਿਹਾ ਨਾ ਕੇਵਲ ਆਪਣੀ ਪਾਰਟੀ ਦੇ ਅੰਦਰ ਟੋਟਲ ਪੰਜਾਬ ਦੇ ਇਕਨੋਮਿਸਟਾਂ ਨੂੰ ਜਿਹੜੇ ਸੀਰੀਅਸ ਲੱਗਦੇ ਨੇ ਤੇ ਬਾਕੀ ਦੇ ਲੋਕ ਵੀ ਜਿਨ੍ਹਾਂ ਦੀ ਰਾਏ ਲਈ ਜਾ ਸਕਦੀ ਹੈ ਈਵਨ ਅਪੋਜੀਸ਼ਨ ਨੂੰ ਵੀ ਤੁਸੀਂ ਕੰਫੀਡੈਂਸ ਚ ਲੈ ਕੇ ਗੱਲ ਕਰੋ ਜੇਕਰ ਪੰਜਾਬ ਜੇ ਪੰਜਾਬ ਨੰਬਰ ਬਣਦਾ ਤੁਹਾਡੇ ਜੇ ਤੁਹਾਡਾ ਕੋਈ ਹੋਰ ਇਲਾਕਾ ਨੰਬਰ ਬਣਦਾ ਉਹ ਇੱਕ ਅਲੱਗ ਪਹਿਲੂ ਹੁੰਦਾ ਕਿਉਂਕਿ ਇਹ ਪਾਰਟੀ ਇਹ ਕਹਿ ਰਹੀ ਸਾਡਾ ਤਾਂ ਰੰਗਲਾ ਪੰਜਾਬ ਬਣਾਉਣਾ ਨੰਬਰ ਵਨ ਪੰਜਾਬ ਸਾਡਾ ਇਸ ਕਰਕੇ ਹੈ ਔਰ ਉਹਦੇ ਤੇ ਇੱਕ ਜਦੋਂ ਕਾਮਨ ਫੈਸਲੇ ਕੁਝ ਧਰਾਤਲ ਤੋਂ ਉੱਪਰ ਉੱਠ ਕੇ ਲੈ ਜਾਣਗੇ ਜਿਹੜੇ ਪਾਰਟੀ ਬਾਜੀ ਆਪਣੀ ਜਗ੍ਹਾ ਰਹੂਗੀ ਸ਼ਾਇਦ ਪੰਜਾਬ ਦੇ ਉਧਰ ਨੂੰ ਕੋਈ ਨਾ ਕੋਈ ਕਦਮ ਉਠਾਏ ਜਾ ਸਕਣ ਕਦੇ ਜਿਹੜੇ ਕਰਜ਼ੇ ਦੇ ਇਸ਼ੂ ਵੀ ਹੁੰਦੇ ਨੇ ਇਹ ਵੀ ਜਦੋਂ ਤੁਸੀਂ ਬਿਹਤਰ ਤਰੀਕੇ ਨਾਲ ਉਠਾਉਂਦੇ ਹੋ ਤਾਂ ਜਿਹੜੇ ਸ਼ਾਰਟ ਰਨ ਕਰਜ਼ੇ ਹੁੰਦੇ ਨੇ ਉਹ ਲੌਂਗ ਰਨ ਚ ਬਦਲੇ ਜਾ ਸਕਦੇ ਨੇ ਜਿਹਨਾਂ ਦਾ ਵਿਆਜ ਵੱਧਦਾ ਤੇ ਉਹ ਵਿਆਜ ਘਟਾਈ ਦੇ ਰੂਪ ਚ ਬਦਲੇ ਜਾ ਸਕਦੇ ਨੇ ਸਾਰੀਆਂ ਸਟੇਟ ਗੌਰਮੈਂਟਾਂ ਇਹ ਕਰ ਰਹੀਆਂ ਨੇ ਗੌਰਮੈਂਟ ਆਫ ਇੰਡੀਆ ਨਾਲ ਕੱਲਾ ਅਸੀਂ ਵੀ ਕਰ ਪਰ ਸਾਡਾ ਪੋਲੀਟੀਸ਼ੀਅਨ ਕਿਤੇ ਦਿਖਾਈ ਨਹੀਂ ਦਿੰਦਾ ਉਸ ਨੈਗੋਸ਼ੀਏਸ਼ਨ ਦੇ ਵਿੱਚ ਉਹ ਸਾਰੀ ਗੱਲਬਾਤ ਦੇ ਵਿੱਚ ਸਾਡਾ ਆਪਸ ਚ ਲੜਦਾ ਦਿਖਾਈ ਦਿੰਦਾ ਗੌਰਮੈਂਟ ਆਫ ਇੰਡੀਆ ਨਾਲ ਕਿਤੇ ਦਿਖਾਈ ਨਹੀਂ ਦੇ ਰਿਹਾ ਉਸ ਪੱਧਰ ਦੇ ਉੱਤੇ ਜਾ ਤੇ ਇਸੇ ਤਰ੍ਹਾਂ ਜਿਹੜੀਆਂ ਬਾਕੀ ਦੀਆਂ ਚੀਜ਼ਾਂ ਨੇ ਡਰੱਗ ਡਰੱਗ ਦਾ ਮਾਮਲਾ ਵੀ ਠੀਕ ਹੈ ਪੰਜਾਬ ਗੌਰਮੈਂਟ ਦੀ ਜ਼ਿੰਮੇਵਾਰੀ ਹੈ ਔਰ ਉਹਨੂੰ ਹੇਠਲੇ ਪੱਧਰ ਤੇ ਨੰਬਰ ਬਣਤਾ ਪੰਚਾਇਤੀ ਰਾਜ ਸੈਟਅਪ ਦੇ ਵਿੱਚ ਗ੍ਰਾਮ ਸਭਾਵਾਂ ਦੇ ਰਾਹੀਂ ਵਾਰਡ ਸਭਾਵਾਂ ਦੇ ਰਾਹੀਂ ਤੇ ਉਹਨਾਂ ਚੀਜ਼ਾਂ ਦੇ ਵਿੱਚ ਇੱਕ ਤਾਂ ਇਹ ਛੱਡ ਕੇ ਕਰਨਾ ਪਊ ਕੰਮ ਕਿ ਤੁਸੀਂ ਮੇਰੇ ਹੋ ਜਾਂ ਬਗਾਨੀ ਜਦੋਂ ਸਰਕਾਰ ਇਹ ਕਹਿੰਦੀ ਹੈ ਨਾ ਦਿੱਲੀ ਦੀ ਸਰਕਾਰ ਕਹਿੰਦੀ ਹੈ ਵੀ ਜਿਹੜੇ ਰਾਜ 'ਚ ਮੇਰੀ ਸਰਕਾਰ ਨਹੀਂ ਤਾਂ ਮੈਂ ਉੱਥੇ ਗਵਰਨਰ ਹੈ ਮੇਰੇ ਕੋਲ ਤੁਸੀਂ ਕਹਿ ਦਿੰਦੇ ਹੋ ਜਿੱਥੇ ਪੰਚਾਇਤ ਮੇਰੀ ਨਹੀਂ ਹਜੇ ਤਾਂ ਪੁਰਾਣਿਆਂ ਦੇ ਨਾਲ ਹੀ ਹੋਊਗੀ ਉੱਥੇ ਮੇਰੇ ਕੋਲ ਵੀਡੀਓ ਹੈ ਸੇਮ ਹੀ ਪਰਸਨ ਚ ਚੱਲੋਗੇ ਇਹਦੀ ਬਜਾਏ ਉਹਨਾਂ ਨੂੰ ਕੰਫੀਡੈਂਸ ਚਲਾਓ ਜਿੰਨਾ ਸਿਰ ਤਨੇਰ ਤੁਹਾਡਾ ਹੈ ਅਸੀਂ ਤੁਹਾਡੇ ਲਈ ਬੈਠੇ ਹਾਂ ਤੁਸੀਂ ਸਾਡੇ ਲਈ ਆਪਾਂ ਡਰੱਗ ਦਾ ਇਲਾਜ ਕਰਨਾ ਆਪਣੇ ਆਪਣੇ ਪਿੰਡ ਚ ਨਿਸ਼ਾਨਦੇਹੀ ਕਰੋ ਜਿਹੜਾ ਆਉਂਦਾ ਸਾਨੂੰ ਦੱਸੋ ਤੇ ਜਿਹੜੇ ਟ੍ਰੀਟਮੈਂਟ ਵਾਲੇ ਵਿਕਟਮ ਨੇ ਬੰਦੇ ਉਹਨਾਂ ਦਾ ਤੁਸੀਂ ਟ੍ਰੀਟਮੈਂਟ ਆਪਣੇ ਪੱਧਰ ਤੇ ਕਰਾਓ ਜਿਹਨੂੰ ਤੁਸੀਂ ਕਹੋਗੇ ਅਸੀਂ ਹੱਥ ਨਹੀਂ ਲਾਉਂਦੇ ਉਹਨਾਂ ਨੂੰ ਕ੍ਰਿਮੀਨਲ ਹੀ ਮੰਨਦੇ ਉਹ ਵਿਕਟਮ ਹੋਣਗੇ ਤੇ ਉਹਨਾਂ ਦਾ ਆਪਾਂ ਰਲ ਮਿਲ ਕੇ ਟ੍ਰੀਟਮੈਂਟ ਕਰਾ ਕੇ ਰੀਹੈਬਿਲੀਟੇਟ ਕਰੀਏ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਰਾਹੀਂ ਇਸ ਲਈ ਸਮਾਜਿਕ ਇਨਵਾਇਰਮੈਂਟ ਤੋਂ ਬਿਨਾਂ ਮੇਰੇ ਖਿਆਲ ਡਰੱਗ ਦਾ ਇਸ਼ੂ ਸੋਲਵ ਹੋਣਾ ਬੜਾ ਮੁਸ਼ਕਲ ਹੈ ਉਹ ਸੰਭਵ ਨਹੀਂ ਹੈ ਇਸ ਤਰੀਕੇ ਦੇ ਨਾਲ ਹੋ ਸਕੇ ਜਿਵੇਂ ਵੀ ਕਰਦੀ ਹੈ ਪਰ ਸਰਕਾਰ ਨੂੰ ਫਿਰ ਆਪਣਾ ਟੋਟਲ ਨੈਰੇਟਿਵ ਤੇ ਆਪਣਾ ਐਟੀਚਿਊਡ ਬਦਲਣਾ ਪਏਗਾ ਲੋਕਾਂ ਨੂੰ ਸਹਿਯੋਗੀ ਦੇ ਤੌਰ ਤੇ ਲੈਣਾ ਪਏਗਾ ਨਾ ਕਿ ਤੁਸੀਂ ਹੁਕਮ ਚਾੜੋ ਤੇ ਲੋਕਾਂ ਨੂੰ ਕਹੋ ਕਿ ਇਹਨੂੰ ਮੰਨੋ ਲੋਕ ਹਿੱਸੇਦਾਰ ਬਣ ਕੇ ਕੰਮ ਕਰਦੇ ਨੇ ਹੁਕਮ ਦੀ ਪਾਲਣਾ ਕਰਨ ਦੇ ਲਈ ਤਿਆਰ ਨਹੀਂ ਉੱਥੇ ਡੈਮੋਕ੍ਰੇਸੀ ਦੇ ਵਿੱਚ ਪੰਜਾਬੀ ਉਹ ਵੀ ਖਾਸ ਤੌਰ ਤੇ ਫਿਰ ਔਰ ਲੋਕ ਇੱਕ ਬਟ ਦੇ ਪਿੱਛੇ ਅਦਾਲਤਾਂ 'ਚ ਲੜਦੇ ਰਹਿੰਦੇ ਨੇ 20-20 ਸਾਲ ਕੇਵਲ ਟੌਰਕ ਉਸੇ ਮਾਮਲੇ ਦੇ ਵਿੱਚ ਇੱਕ ਪ੍ਰਾਈਡ ਦੇ ਮਾਮਲੇ ਦੇ ਵਿੱਚ ਚਾਹੇ ਨੁਕਸਾਨ ਵੀ ਹੋ ਜੇ ਭਗਵੰਤ ਮਾਨ ਉਹਨੀ ਕਹਿੰਦੇ ਨੇ ਮੈਨੂੰ ਤਾਂ ਪੰਜਾਬੀਆਂ ਦੀ ਨਬਜ਼ ਬਹੁਤ ਜ਼ਿਆਦਾ ਪਤਾ ਹੈ ਪੰਜਾਬੀਆਂ ਦੀ ਪਲਸ ਪਰ ਫਿਰ ਇਹ ਵੀ ਪਤਾ ਹੋਣਾ ਚਾਹੀਦਾ ਕਿ ਜੋ ਤੁਸੀਂ ਕਰ ਰਹੇ ਹੋ ਜਿਹੜਾ ਤੁਹਾਡਾ ਮੰਤਰੀ ਕਦੇ ਕਹਿ ਦਿੰਦਾ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨੀ ਜਿੰਨੀਆਂ ਐਜੀਟੇਸ਼ਨਾਂ ਚੱਲਦੀਆਂ ਨੇ ਗੌਰਮੈਂਟ ਬਿਠਾ ਕੇ ਸੀਰੀਅਸਲੀ ਚਾਹੇ ਕਿਸਾਨ ਨੇ ਮਜ਼ਦੂਰ ਨੇ ਸੋਚੇ ਵੀ ਅੱਜ ਆ ਪੈਸੇ ਇੰਨੇ ਕਿ ਨੇ ਆਪਣੇ ਕੋਲ ਇਹਨਾਂ 'ਚ ਆਪਾਂ ਇੰਨਾ ਕੰਮ ਕਰ ਸਕਦੇ ਹਾਂ ਔਰ ਗੌਰਮੈਂਟ ਆਫ ਇੰਡੀਆ ਨਾਲ ਮਾਮਲੇ ਫਸੇ ਨੇ ਤੁਸੀਂ ਵੀ ਸਾਡੇ ਨਾਲ ਸਾਥ ਦਿਓ ਆਪਾਂ ਰਲ ਕੇ ਇਹਦੇ ਤੇ ਗੱਲ ਕਰਦੇ ਹਾਂ ਜਿਹੜੇ ਜੈਨੂਅਲ ਮੁੱਦੇ ਅਸੀਂ ਕਰ ਸਕਦੇ ਹਾਂ ਉਹਦੇ ਲਈ ਟਾਈਮ ਮੰਗ ਲੈਣ ਵੀ ਆਹ ਤੁਹਾਡੇ ਕੋਲ ਟਾਈਮ ਹੈ ਇੰਨੇ ਸਮੇਂ ਨੂੰ ਆਹ ਕਰਾਂਗੇ ਇੰਨੇ ਸਮੇਂ ਨੂੰ ਆਹ ਕਰਾਂਗੇ ਇੱਕ ਰੋਡ ਮੈਪ ਦੇ ਤਾਂ ਕਿ ਉਹ ਸਾਰੀਆਂ ਚੀਜ਼ਾਂ ਇੱਕ ਹੁੰਦੀਆਂ ਦਿਖਾਈ ਦੇਣ ਜੇਕਰ ਸੀਰੀਅਸਲੀ ਤੁਸੀਂ ਕਰਨ ਦੇ ਰਾਹ ਚੱਲ ਸਕਦੇ ਹੋ ਜੇਕਰ ਉੱਧਰ ਨਹੀਂ ਚੱਲੋਗੇ ਫਿਰ ਗੱਲ ਨਹੀਂ ਹੋਏਗੀ ਇਹਨੂੰ ਸਿਕਿਉਰਿਟੀ ਸਟੇਟ ਨਾ ਬਣਾਓ ਵੱਧ ਤੋਂ ਵੱਧ ਪੁਲਿਸ ਇੰਨੀ ਲਾ ਦਿਓ ਕਿਸੇ ਨੂੰ ਧਰਨਾ ਨਾ ਕਰਨ ਦਿਓ ਗੁਜ਼ਾਰਾ ਨਾ ਕਰਨ ਦਿਓ ਹਾਲ ਕੈਂਸਲ ਕਰਾ ਦਿਓ ਬਾਕੀ ਦੀਆਂ ਚੀਜ਼ਾਂ ਨੇ ਇਹਨਾਂ ਗੱਲਾਂ ਤੋਂ ਗੁਰੇਜ ਕਰੋ ਬਲਕਿ ਸੇਫਟੀ ਵਾਲਵ ਹੁੰਦਾ ਹੈ ਜਿਹੜੇ ਲੋਕ ਚਾਰ ਨਾਅਰੇ ਮਾਰ ਲੈਂਦੇ ਨੇ ਜਿਹੜੇ ਲੋਕ ਆਪਣੀ ਗੱਲ ਕਹਿ ਲੈਂਦੇ ਨੇ ਜਿਹਨਾਂ ਨੂੰ ਮੰਤਰੀ ਸੁਣ ਲੈਂਦਾ ਉਹਦੇ ਨਾਲ ਵੀ ਉਹਨਾਂ ਦਾ ਅੱਧਾ ਦਿਲ ਹੌਲਾ ਹੋ ਜਾਂਦਾ ਵੀ ਚਲੋ ਕੋਈ ਨੀ ਸਾਡੀ ਗੱਲ ਸੁਣੀ ਗਈ ਹੈ ਜਾਂ ਸਾਨੂੰ ਗੌਰਮੈਂਟ ਨੇ ਐ ਨਹੀਂ ਕੀਤਾ ਵੀ ਜਾ ਕੇ ਤੰਡੇ ਮਾਰ ਕੇ ਘਰਾਂ ਨੂੰ ਤੋੜਤਾ ਜਾਂ ਅਰੈਸਟ ਕਰ ਲਿਆ ਉਹ ਦੂਰ ਛੱਡਿਆ ਕਿਤੇ ਜਾ ਕੇ ਇਸ ਕਰਕੇ ਜੇ ਟਾਈਮ ਇੱਧਰ ਲਾ ਦੋਗੇ ਤਾਂ ਲੋਕਾਂ ਦੀ ਸਪੋਰਟ ਹੋਏ ਨਹੀਂ ਲੋਕਾਂ ਦੀ ਸਪੋਰਟ ਤੋਂ ਬਿਨਾਂ ਪੰਜਾਬ ਜਿਸ ਧਰਾਤਲ ਜਿਸ ਡੂੰਘਾਈ ਚ ਫਸ ਗਿਆ ਟੋਏ ਚ ਇਹ ਚੋਂ ਨਿਕਲਣਾ ਮੇਰੇ ਖਿਆਲ ਕੱਲੀ ਪਾਰਟੀ ਤੇ ਕਿਸੇ ਦੇ ਬਸ ਦੀ ਗੱਲ ਨਹੀਂ ਇਹ ਸਮੁੱਚੇ ਪੰਜਾਬ ਦੇ ਇੰਟਲੈਕਟ ਨੂੰ ਜੁਆਇੰਟ ਕਰਨਾ ਪਏਗਾ ਸਮੁੱਚੇ ਪੰਜਾਬ ਦੀ ਐਨਰਜੀ ਨੂੰ ਚੈਨਲਾਈਜ਼ ਕਰਨਾ ਪਏਗਾ ਸਮੁੱਚੇ ਪੰਜਾਬ ਦੇ ਰਿਸੋਰਸਿਸ ਨੂੰ ਵਿਧੀਵਤ ਰੂਪ ਦੇ ਵਿੱਚ ਮਤਲਬ ਉਹਦੀ ਵਿਉਤਬੰਦੀ ਕਰਨੀ ਪਏਗੀ ਤਾਂ ਜਾ ਕੇ ਤੁਸੀਂ ਕੁਝ ਰੋਲ ਨਿਭਾ ਸਕਦੇ ਹੋ ਫਿਰ ਵੀ ਸ਼ਾਇਦ 100% ਸੋਲਵ ਨਾ ਕਰ ਸਕੇ ਪਰ ਉਹ ਡਾਇਰੈਕਸ਼ਨ ਜ਼ਰੂਰ ਪੋਜ਼ਿਟਿਵ ਪਾਸੇ ਵੱਲ ਜਾ ਸਕੇ ਬਿਲਕੁਲ ਇਹ ਅੱਗੇ ਇਲੈਕਸ਼ਨਾਂ ਹੋਰ ਵੀ ਆ ਰਹੀਆਂ ਨੇ ਜੇਕਰ ਸਰਕਾਰ ਨੇ ਬਿਲਕੁਲ ਖੁਦਗਰਜ਼ੀ ਨਾਲ ਹੀ ਸੋਚਣਾ ਹੋਵੇ ਕਿ ਅਸੀਂ ਅੱਗੇ ਜਾ ਕੇ ਇਲੈਕਸ਼ਨਸ ਜਿੱਤਣੀਆਂ ਨੇ ਤਾਂ ਫਿਰ ਵੀ ਤੁਹਾਨੂੰ ਪਰਫਾਰਮੈਂਸ ਦਿਖਾਉਣੀ ਪਏਗੀ ਲੋਕ ਭਾਵਨਾਵਾਂ ਦਾ ਸਤਿਕਾਰ ਕਰਨਾ ਪਏਗਾ ਠੀਕ ਗੱਲ ਕਹਿ ਰਹੇ ਸਰਦਾਰ ਹਮੀਰ ਸਿੰਘ ਜੀ ਕਿ ਸਾਰੇ ਰਿਸੋਰਸਿਸ ਨੂੰ ਮੋਬਿਲਾਈਜ਼ ਕਰਨਾ ਪਏਗਾ ਤੁਹਾਨੂੰ ਆਪਣੀਆਂ ਤਰਜੀਹਾਂ ਤੈਅ ਕਰਨੀਆਂ ਪੈਣਗੀਆਂ ਉਸ ਤੋਂ ਬਿਨਾਂ ਕੋਈ ਬਹੁਤੇ ਰਸਤੇ ਨਹੀਂ ਬਚੇ
नहीं तो यह 5 साल का एक छोटा जिहा पीरियड ਤੁਹਾਡੇ ਤੁਹਾਨੂੰ ਇਤਿਹਾਸ ਵਿੱਚ ਕਿਵੇਂ ਪੇਸ਼ ਕਰੇਗਾ ਇਹਦੇ ਲਈ ਵੀ ਤਿਆਰ ਰਹਿਣਾ ਬਣਦਾ ਹੈ ਬਹੁਤ ਮਿਹਰਬਾਨੀ ਬਹੁਤ ਧੰਨਵਾਦ ਥੈਂਕ ਯੂ ਸ਼ੁਕਰੀਆ